सरकार कह रही है असी मंडिया ली इन्वेस्टमेंट करन जा रहे हैं, निवेश करन जा रहे हैं। सरकार एक नवा झूठ बोल रही है। इन्हां नूं एपीएमसी दा इन्ना ही फिक्र है तां पैरेलल कानून क्यों बनाया होया एक होर मंडी दा। तुहानूं लगदा है कि सेंटर गवर्नमेंट बंगाल चोणां तों बाद एक बार फिर किसानां दे मसले ते सजीदा हुई है? मैनूं तां अफसोस हुंदा वी इन्हां नूं देश दी भी कोई चिंता नहीं, जे किसान मर गया देश ने भी नहीं बचना। यूपी राही प्रधानमंत्री दी कुर्सी नूं राह जांदा है, जे ना हटणगे फिर असीं जाके यूपी च भी इही कम करांगे। हरियाणा दा एक सिख इह वी कह रिहा है, गुरनाम सिंह चड़ूणी, किसान हुण अपनी सरकार बणाउण। इह इहने कदी इलैक्शन लई लड़, इहनूं लगदा वी पता नहीं हुण मैं चीफ मिनिस्टर बण जूं, तो एवें हवा च उड़दा फिरदा तो भूख जी निकल जू थोड़ी जी देर च, कोई नहीं जदों कोई साथ। तुसीं इत्तफाक नहीं रखदे उहनां दी स्टेटमेंट? साडियां 32 दीआं 32 जथेबंदियां इक मुठ ने, उहदे नाल कोई इत्तफाक नहीं। लेकिन पंजाब च भी बड़ी चर्चा जोरां शोरां नाल चल रही है कि बलबीर सिंह राजेवाल नूं आम आदमी पार्टी अपना सीएम दा चेहरा बनाउण दी तैयारी च। मैं तां सहमत नहीं, उह कौण ने जी? भाजपा दे आईटी सैल ने सोचा छड्डिया। सुखबीर बादल ने कहा है कि इस अंदोलन दे दौरान पंजाब दे जिन्ने भी किसानां दी डैथ होई है उहनां दे ਪਰਿਵਾਰ ਦੇ ਇੱਕ ਜੀ ਨੂੰ ਉਹ ਸਰਕਾਰੀ ਨੌਕਰੀ ਦੇਣਗੇ ਜੇ ਸਰਕਾਰ ਬਣੀ। ਚਲੋ ਚੰਗਾ, ਮੂੰਹ ਤਾਂ ਖੋਲਿਆ, ਪਰ ਉਹ ਵਿਚਾਰਾ ਕਰੂਗਾ ਕੀ? ਹੁਣ ਤਾਂ ਲੋਕ ਪਿੰਡਾਂ 'ਚ ਨਹੀਂ ਪੜਨ ਦਿੰਦੇ ਉਹਨੂੰ। ਪ੍ਰਾਈਮ ਮਿਨਿਸਟਰ ਦੀ ਰੈਲੀ ਨਹੀਂ ਹੋ ਸਕਦੀ ਪੰਜਾਬ 'ਚ? ਨਹੀਂ ਹੋ ਸਕਦੀ। ਮੈਂ ਓਪਨ ਚੈਲੰਜ ਕਰਦਾ ਬੀਜੇਪੀ ਵਾਲਿਆਂ ਨੂੰ, ਜੇ ਤੁਹਾਡੇ 'ਚ ਜਾਨ ਹੈ ਪੰਜਾਬ 'ਚ ਰੈਲੀ ਕਰਕੇ ਦਿਖਾਓ ਪ੍ਰਾਈਮ ਮਿਨਿਸਟਰ ਦੀ, ਪੰਜਾਬ ਦੇ ਲੋਕ ਜੜਾਂ ਨਾਲ ਪੜਦੇ ਨੇ ਇਹਨਾਂ ਦੇ। ਦਿੱਲੀ ਤੇ ਬਾਰਡਰਾਂ ਤੇ ਕਿਸਾਨਾਂ ਨੂੰ ਸੰਘਰਸ਼ ਕਰਦੇ 7 ਮਹੀਨੇ ਹੋ ਗਏ ਤੇ 8 ਮਹੀਨੇ ਬਾਅਦ ਪੰਜਾਬ 'ਚ ਵਿਧਾਨ ਸਭਾ ਦੀਆਂ ਚੋਣਾਂ ਹੈ। ਸੈਂਟਰ ਸਰਕਾਰ ਨੇ ਇੱਕ ਵਾਰ ਫਿਰ ਕਦਮ ਪੱਟਿਆ ਹੈ ਔਰ ਕਿਹਾ ਹੈ ਕਿ 1,00,000 ਕਰੋੜ ਜਿਹੜੀ ਮੰਡੀਆਂ ਹੈ ਉਹਨਾਂ ਨੂੰ ਬਿਹਤਰ ਬਣਾਉਣ ਲਈ ਇਨਫਰਾਸਟ੍ਰਕਚਰ ਦੇ ਤੌਰ 'ਤੇ ਖਰਚਿਆ ਜਾਏਗਾ। ਕਿਸਾਨਾਂ ਲਈ ਇੱਕ ਬਿਹਤਰ ਕਦਮ ਸੈਂਟਰ ਸਰਕਾਰ ਇਹਨੂੰ ਦੱਸ ਰਹੀ ਹੈ, ਲੇਕਿਨ ਕਿਆ ਵਾਕਿਆ ਹੀ ਕਿਸਾਨ ਵੀ ਸੈਂਟਰ ਗਵਰਨਮੈਂਟ ਦੇ ਇਸ ਆਰਡਰ ਨੂੰ ਬਿਹਤਰ ਮੰਨਦੇ ਹੈ ਜਾਂ ਫਿਰ ਉਹਨਾਂ ਦੇ ਮਨ 'ਚ ਹਲੇ ਵੀ ਉਹੀ ਡਰ ਹੈ ਕਿ ਖੇਤੀਬਾੜੀ ਕਾਨੂੰਨਾਂ ਤੋਂ ਬਾਅਦ ਮੰਡੀਆਂ ਮੁੱਕ ਜਾਣਗੀਆਂ? ਸਾਡੇ ਨਾਲ ਪੂਰੇ ਮਸਲੇ 'ਤੇ ਗੱਲਬਾਤ ਕਰਨ ਲਈ ਕਿਸਾਨ ਦੇ ਵੱਡੇ ਲੀਡਰ ਬਲਵੀਰ ਸਿੰਘ ਰਾਜੇਵਾਲ ਸਾਹਿਬ ਮੌਜੂਦ ਨੇ। ਰਾਜੇਵਾਲ ਸਾਹਿਬ, ਸਵਾਗਤ ਹੈ ਤੁਹਾਡਾ। ਪਹਿਲਾ ਸਵਾਲ ਹੈ, ਸਰਕਾਰ ਕਹਿ ਰਹੀ ਹੈ ਅਸੀਂ ਮੰਡੀਆਂ ਲਈ ਇਨਵੈਸਟਮੈਂਟ ਕਰਨ ਜਾ ਰਹੇ ਹਾਂ, ਨਿਵੇਸ਼ ਕਰਨ ਜਾ ਰਹੇ ਹਾਂ, ਬਟ ਕਿਸਾਨ ਨੂੰ ਹਾਲੇ ਵੀ ਇਹ ਡਰ ਹੈ ਕਿ ਮੰਡੀਆਂ ਮੁੱਕ ਜਾਣਗੀਆਂ, ਮੰਡੀਆਂ 'ਤੇ ਅਸਰ ਪਏਗਾ, ਖੇਤੀਬਾੜੀ ਕਾਨੂੰਨ ਜਿਹੜੇ ਹੈ ਇਹ ਮੰਡੀਆਂ ਲਈ ਸਹੀ ਨਹੀਂ ਹੈ? ਸਰਕਾਰ ਇੱਕ ਨਵਾਂ ਝੂਠ ਬੋਲ ਰਹੀ ਹੈ। ਇਹ 1,00,000 ਕਰੋੜ ਰੁਪਈਆ ਦੇਣ ਦੀ ਗੱਲ ਕੋਈ ਪ੍ਰੋਵੀਜ਼ਨ ਕਿਸਾਨਾਂ ਨੂੰ ਦੇਣ ਦਾ ਨਹੀਂ, ਨਾ ਇਹ ਮੰਡੀਆਂ ਨੂੰ ਦੇਣ ਦਾ। ਇਹ ਤਾਂ ਆਲਰੇਡੀ ਬਜਟ ਵਿੱਚ ਜਿਹੜਾ ਪਾਸ ਕੀਤਾ ਸੀ, ਜਿਹੜੀ ਇਹਨਾਂ ਦੀ ਪੁਰਾਣੀ ਸਕੀਮ ਚੱਲੀ ਆਉਂਦੀ ਹੈ ਗੋਡਾਊਨ ਉਸਾਰਨ ਵਾਸਤੇ, ਕਾਰਪੋਰੇਟ ਹਾਊਸਿਸ ਲੈਣਗੇ ਸਸਤੇ ਵਿਆਜ 'ਤੇ ਲੈਣਗੇ, ਪਰ ਜੇ ਇਹਨਾਂ ਨੂੰ APMC ਦਾ ਇੰਨਾ ਹੀ ਫਿਕਰ ਹੈ ਤਾਂ ਪੈਰਲਲ ਕਾਨੂੰਨ ਕਿਉਂ ਬਣਾਇਆ ਹੋਇਆ ਇੱਕ ਹੋਰ ਮੰਡੀ ਦਾ? ਸਵਾਲ ਤਾਂ ਇਹ, ਜਿਹੜੀ ਟੈਕਸ ਫਰੀ ਮੰਡੀ ਨਾਲ ਲੱਗਦੀ ਹੈ ਜਿੱਥੇ ਕੋਈ ਸਿਕਿਉਰਿਟੀ ਨਹੀਂ ਕਿਸਾਨ ਦੀ, ਪੇਮੈਂਟ ਦੀ ਸਿਕਿਉਰਿਟੀ ਨਹੀਂ, ਜਿੱਥੇ ਕੋਈ ਵੀ ਆ ਕੇ ਉਹਨਾਂ ਨੇ ਠੱਗੀ ਮਾਰ ਕੇ ਚਲਾ ਜਾਂਦਾ ਹੈ। ਖੇਤੀਬਾੜੀ ਮੰਤਰੀ ਦੇ ਆਪਣੇ ਹਲਕੇ ਵਿੱਚੋਂ 200 ਕਰੋੜ ਦੀ ਪਿਛਲੀ ਕਣਕ ਦੇ ਵਿੱਚ ਠੱਗੀ ਮਾਰੀ, ਅਸੀਂ ਉਹਨੂੰ ਸਵਾਲ ਕੀਤਾ ਤੂੰ ਉਹੀ ਪੈਸੇ ਦਵਾ ਦਿਓ, ਲੱਭਦੇ ਨਹੀਂ ਬੰਦੇ ਕਿਤੇ ਗਏ, ਨਵੇਂ ਕਾਨੂੰਨ ਦੇ ਤਹਿਤ ਖਰੀਦ ਕੀਤੀ ਕਣਕ ਉਹਨਾਂ ਨੇ, 200 ਕਰੋੜ ਦੀ ਹੈ, ਇੱਕ ਹਲਕੇ 'ਚੋਂ ਕੋਈ ਛੋਟੀ ਮੋਟੀ ਨਹੀਂ, ਉਹ ਨਹੀਂ ਦਵਾ ਸਕੇ। ਇਹ ਆਪਣੀ ਜਿਹੜੇ ਮਾੜੇ ਕੰਮ ਕੀਤੇ ਨੇ ਉਹਨਾਂ 'ਤੇ ਪਰਦਾ ਪਾਉਣ ਵਾਸਤੇ ਐਡੀਆਂ ਐਡੀਆਂ ਵੱਡੀਆਂ ਫਿਗਰ ਦੇਖ ਕੇ ਲੋਕਾਂ ਨੂੰ ਭਰਮਾਉਣ ਦੀ ਗੱਲ ਕਰਦੇ ਨੇ, ਜਦਕਿ ਜਿਹੜਾ ਪੈਰਲਲ ਮੰਡੀ ਬਣਾਉਣ ਦਾ ਕਾਨੂੰਨ ਆ ਉਹ ਐਜ਼ ਇਟ ਇਜ਼ ਰੱਖਿਆ ਹੋਇਆ। ਇਸ ਕਰਕੇ ਮੰਡੀ ਕਿਸੇ ਕੀਮਤ 'ਤੇ ਬਚਣੀ ਨਹੀਂ ਜਦੋਂ ਤੱਕ ਉਹ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ। ਤੁਸੀਂ ਕੀ ਜਾਣਦੇ ਹੋ ਕਿ ਜਿਹੜੀਆਂ ਮੰਡੀਆਂ ਹੁਣ ਗਵਰਨਮੈਂਟ ਦੇ ਨਾਲ ਕੰਮ ਕਰ ਰਹੀਆਂ ਉਹੀ ਰਹਿਣ ਨਵੀਆਂ ਮੰਡੀਆਂ ਨਾਲ? ਉਸ ਮੰਡੀ 'ਚ ਪ੍ਰੋਵੀਜ਼ਨ ਹੈ ਜਿਹੜਾ ਕੁਛ ਇਹ ਕਹਿੰਦੇ ਨੇ, ਜੇ ਕਿਸੇ ਨੇ ਵਪਾਰ ਕਰਨਾ ਕੋਈ ਰੁਕਾਵਟ ਨਹੀਂ, ਉਹ ਜਿਹੜੀ ਇਸ ਵੇਲੇ ਐਗਜ਼ਿਸਟ ਕਰਦੀਆਂ APMCs ਉਹਦੇ ਵਿੱਚ ਉਹ ਆ ਕੇ ਵਪਾਰ ਕਰ ਸਕਦੇ ਨੇ। ਹਾਂ, ਸਿਰਫ ਇਹ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਵੀ ਉਹਨਾਂ ਨੂੰ ਕੋਈ ਪੁੱਛ ਨਾ ਸਕੇ, ਟੈਕਸ ਫਰੀ ਮਾਰਕੀਟ ਕਰਤੀ, ਅਤੇ ਉਹਨਾਂ ਨੂੰ ਕੋਈ ਲਾਇਸੈਂਸ ਲੈਣ ਦੀ ਲੋੜ ਨਹੀਂ, ਉਹਨਾਂ ਦੀ ਕੋਈ ਜ਼ਿੰਮੇਵਾਰੀ ਲੈਂਦਾ ਕੋਈ ਨਹੀਂ ਕਿਸੇ, ਅਸੀਂ ਜੇ ਪੈਸੇ ਨਾ ਦੇਣ ਕੋਰਟ 'ਚ ਵੀ ਨਹੀਂ ਜਾ ਸਕਦੇ, SDM ਕੋਲ ਜਾਵਾਂਗੇ, SDM ਜਿਹੜਾ ਉਹ ਇੱਕ ਰੀਕਨਸੀਲੇਸ਼ਨ ਬੋਰਡ ਬਣਾਏਗਾ, ਸਮਝੌਤਾ ਕਰਾਏਗਾ, ਜੇ ਸਮਝੌਤਾ ਨਹੀਂ ਹੁੰਦਾ ਤਾਂ ਫਿਰ DC ਕੋਲ ਜਾਵਾਂਗੇ, ਉਹ ਰੀਕਨਸੀਲੇਸ਼ਨ ਬੋਰਡ ਬਣਾਏਗਾ, ਜੇ ਫਿਰ ਵੀ ਸਮਝੌਤਾ ਨਹੀਂ ਹੁੰਦਾ ਤਾਂ ਅੱਗੇ ਕੀ ਹੋਏਗਾ ਕੁਛ ਦੱਸਦੇ ਨਹੀਂ। ਤੋ ਇਹ ਇੱਦਾਂ ਦਾ ਸਾਨੂੰ ਇੱਕ ਤਰ੍ਹਾਂ ਨਾਲ ਹੱਥ ਪੈਰ ਬੰਨ੍ਹ ਕੇ ਭੇੜੀਏ ਦੇ ਅੱਗੇ ਸੁੱਟਣ ਵਾਲੀ ਗੱਲ ਕਰਨਾ ਚਾਹੁੰਦੇ ਨੇ। ਇਹ ਰਿਐਲਿਟੀ ਹੈ ਵੀ ਇਹ ਕਾਰਪੋਰੇਟ ਹਾਊਸਿਸ ਦੇ ਦਬਾਅ ਹੇਠ ਕਾਰਪੋਰੇਟ ਐਗਰੀਕਲਚਰ ਵੱਲੋਂ
ਪੂਰੇ ਧੱਕੇ ਨਾਲ ਵਧਣਾ ਚਾਹੁੰਦੇ ਨੇ, ਬਾਕੀ ਸਾਰਾ ਡਰਮ ਹੈ। ਤੁਹਾਨੂੰ ਕਿਉਂ ਲੱਗਦਾ ਹੈ ਕਿ ਕਾਰਪੋਰੇਟ ਦਾ ਦਬਾਅ ਗਵਰਨਮੈਂਟ ਤੇ ਜ਼ਿਆਦਾ ਹੈ ਕਿਸਾਨ ਅੰਦੋਲਨ ਦੀ ਬਜਾਏ? ਕਿਸਾਨ ਅੰਦੋਲਨ ਨੂੰ 7 ਮਹੀਨੇ ਹੋ ਗਏ ਤੇ ਕਿਆ ਤੁਹਾਨੂੰ ਲੱਗਦਾ ਹੈ ਕਿਸਾਨ ਅੰਦੋਲਨ ਦਾ ਦਬਾਅ ਨਹੀਂ ਹੈ ਸਰਕਾਰ ਤੇ? ਨਹੀਂ, ਤੁਸੀਂ ਕੀ ਸਮਝਦੇ ਹੋ? ਕਿਸੇ ਨੂੰ ਪਤਾ ਨਹੀਂ ਵੀ ਅੰਬਾਨੀ ਤੇ ਅਡਾਨੀ ਸਾਰਾ ਫਾਈਨੈਂਸ ਕਰਦੇ ਨੇ ਇਲੈਕਸ਼ਨ ਨੂੰ, ਤੇ ਜਿਹਦੇ ਸਾਡੇ ਇੱਕ ਪੁਰਾਣਾ ਖਾਣ ਹੁੰਦਾ ਸੀ ਪਿੰਡਾਂ ਵਿੱਚ, ਬਹੁਤੇ ਮਨੋਰੰਜਨ ਦੇ ਸਾਧਨ ਨਹੀਂ ਸੀ ਹੁੰਦੇ, ਪਿੰਡਾਂ ਵਿੱਚ ਔਰਤਾਂ ਵਾਲੇ ਕੱਪੜੇ ਪਾ ਕੇ ਨੱਚਦੇ ਹੁੰਦੇ ਸੀ, ਉਦੋਂ ਉਹ ਕਹਿੰਦੇ ਹੁੰਦੇ ਸੀ ਜਦ ਜਿਹਦਾ ਰੁਪਈਆ ਉਹਦੀ ਬੋਲੀ ਪਊ। ਰੁਪਈਆ ਤਾਂ ਅੰਬਾਨੀ ਅਡਾਨੀ ਦਾ, ਤੇ ਫਿਰ ਉਹਦੀ ਉਹ ਬੋਲੀ ਪਾਉਣੀ ਹੈ ਮੋਦੀ ਨੇ? ਜਿਹੜਾ ਵੋਟ ਪਾਉਂਦਾ ਉਹ ਤਾਂ ਇਹ ਬੈਠਾ ਹੈ, ਵੋਟ ਤੇ ਵੋਟ 'ਚ ਬਹੁਤ ਸਾਰੇ ਫੈਕਟਰ, ਕਿਉਂਕਿ ਪੈਸੇ ਤਾਂ ਹੀ ਹੁੰਦੇ ਹਨ, ਜੇ ਵੋਟ ਪੈਣ ਜੇ ਵੋਟਾਂ ਹੀ ਨਹੀਂ ਪੈਣਗੀਆਂ ਤੇ ਪੈਸੇ ਕੀ ਕਰਨਗੇ? ਜੇ ਮੰਨ ਵੀ ਲਈਏ ਵੀ ਅਗਰ ਕਾਰਪੋਰੇਟ ਚਲਾ ਰਹੇ ਹੈ ਤੇ ਬਿਨਾਂ ਵੋਟਰ ਤੋਂ ਕਾਰਪੋਰੇਟ ਕੀ ਕਰਨਗੇ? ਸਥਿਤੀ ਨੂੰ ਸਾਰੀ ਨੂੰ ਸਮਝੋ, ਗਰਾਊਂਡ 'ਚ ਕੀ ਹੁੰਦਾ ਹੈ। ਇੱਕ ਤਾਂ ਬਦਕਿਸਮਤੀ ਹੈ ਇਸ ਦੇਸ਼ ਦੀ, ਪਿਛਲੇ 30-40 ਸਾਲ ਤੋਂ ਜਿਹੜਾ ਪੋਲੀਟੀਕਲ ਸਿਸਟਮ ਸੀ ਉਹਦੇ ਵਿੱਚ ਕਰੈਕਟਰ ਨਾਂ ਦੀ ਚੀਜ਼ ਖਤਮ ਹੋ ਗਈ। ਫਸਟ ਜਨਰੇਸ਼ਨ ਦੇ ਪੋਲੀਟੀਸ਼ਨ ਜਿਹੜੇ ਸੀ ਉਹਨਾਂ ਨੂੰ ਆਪਣੇ ਲੋਕਾਂ ਦੀ ਫਿਕਰ ਹੁੰਦੀ ਸੀ, ਉਹ ਪੋਲਿਸੀਜ਼ ਵੀ ਬਣਾਉਂਦੇ ਸੀ, ਜਿਹੜੇ ਸੀਗੇ ਅਜਲਾਸ ਪਾਰਲੀਮੈਂਟ ਦੇ ਅਸੈਂਬਲੀ ਦੇ ਉਹ ਮਹੀਨਿਆਂ ਵਧੀ ਚੱਲਦੇ ਹੁੰਦੇ ਸੀ, ਲਗਾਤਾਰ ਡਿਬੇਟ ਹੁੰਦੀ ਸੀ, ਫਿਰ ਕੁਛ ਕੜਕੇ ਲਿਆਉਂਦੇ ਸੀ। ਅੱਜ ਦੇ ਪੋਲੀਟੀਸ਼ਨ ਨੂੰ ਇਹ ਚਿੰਤਾ ਨਹੀਂ, ਅੱਜ ਦੇ ਪੋਲੀਟੀਸ਼ਨ ਨੇ ਇਹ ਬਣਾ ਲਿਆ ਬਿਜ਼ਨਸ। ਪਹਿਲਾਂ ਜਦੋਂ ਇਲੈਕਸ਼ਨ ਆਉਂਦੀ ਹੈ ਦੇ ਇਨਵੈਸਟ ਇਨ ਇਲੈਕਸ਼ਨਸ, ਉਹ ਤੋਂ ਬਾਅਦ ਜਦੋਂ ਇਲੈਕਸ਼ਨ ਹੋ ਗਈ 4 ਮਹੀਨੇ 11 ਦਿਨ ਲੋਕਾਂ ਨੂੰ ਕੁੱਟਦੇ ਵੀ ਨੇ ਲੁੱਟਦੇ ਵੀ ਨੇ, 1 ਮਹੀਨਾ ਹੱਥ ਬੰਨਦੇ ਨੇ। ਤੋ ਇਹ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੋ ਗਈ ਤਾਂ ਵੋਟਰ ਦੀ ਵੀ, ਅੱਜ ਯੂਪੀ 'ਚ ਕੀ ਹੋ ਰਿਹਾ, ਅੱਜ ਯੂਪੀ ਵਿੱਚ ਜੋ ਕੁਝ ਹੁਣ ਪੰਚਾਇਤ ਇਲੈਕਸ਼ਨ ਮੁੱਢਲੇ ਤੌਰ 'ਤੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਉਹਦੇ 'ਚ ਬੁਰੀ ਤਰ੍ਹਾਂ ਹਾਰ ਗਏ। ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿੱਦਣ ਚੋਣਾਂ ਹੋਈਆਂ ਚੇਅਰਮੈਨ ਵਾਈਸ ਚੇਅਰਮੈਨ ਦੀ, ਉੱਦਣ ਜੋ ਕੀਤਾ ਸਾਰੀ ਦੁਨੀਆਂ ਨੇ ਦੇਖਿਆ, ਧੱਕੇ ਨਾਲ ਇਹਨਾਂ ਨੇ ਆਪਣੇ ਬਣਾ ਲਏ। ਜਿਹੜੇ ਵਿਰੋਧੀ ਸੀਗੇ ਉਹਨਾਂ ਨੂੰ ਕਿਸੇ ਨੂੰ ਘਰ 'ਚ ਕੈਦ ਕਰਤਾ, ਕਿਸੇ ਨੂੰ ਚੱਕ ਕੇ ਲੈ ਗਏ, ਕਿਸੇ ਨੂੰ ਪੇਪਰ ਫਾਈਲ ਨਹੀਂ ਕਰਨ ਦਿੱਤੇ। ਅੱਜ ਬਲਾਕ ਸਮਿਤੀ ਦੀਆਂ ਚੇਅਰਮੈਨ ਵਾਈਸ ਚੇਅਰਮੈਨ ਦੀਆਂ ਚੋਣਾਂ ਹੋ ਰਹੀਆਂ, ਉੱਥੇ ਵੀ ਇਹੀ ਕੁਛ ਹੋ ਰਿਹਾ। ਅਤੇ ਵੋਟਾਂ ਦਾ ਕੰਮ ਉਹ ਤਾਂ ਸਗੋਂ ਲੋਕਾਂ ਨੂੰ ਤੋੜ ਰਹੇ ਨੇ, ਇਹ ਕਹਿ ਰਹੇ ਨੇ ਵੀ ਸਾਡੇ ਹੱਥ 'ਚ ਹੈ, ਸਾਡੀ ਹੈ ਸਰਕਾਰ, ਅਸੀਂ ਡੰਡੇ ਨਾਲ ਕਰ ਲਾਂਗੇ ਸਭ ਕੁਛ। ਉਹ ਲੋਕ ਬੇਬਸ ਹੋ ਗਏ ਨੇ, ਬਹੁਤ ਸਾਰੇ ਫੈਕਟਰ ਨੇ ਜਿਹੜੇ ਵੋਟਾਂ ਦੇਣ ਵੇਲੇ ਸਾਹਮਣੇ ਆਉਂਦੇ ਨੇ, ਤੋ ਪੋਲੀਟੀਸ਼ੀਅਨ ਨੂੰ ਅੱਜ ਉਹਦੀ ਪਰਵਾਹ ਨਹੀਂ ਰਹੀ। ਰਾਜੇਵਾਲ ਸਾਹਿਬ, ਜਿਹੜਾ 1,00,000 ਕਰੋੜ ਰੁਪਇਆ ਸਰਕਾਰ ਕਹਿ ਰਹੀ ਹੈ ਵੀ ਅਸੀਂ APMC 'ਚ ਇਨਵੈਸਟ ਕਰਾਂਗੇ, ਤੁਹਾਡਾ ਕੋਈ ਫਾਰਮੂਲਾ ਹੈ ਕਿ ਇਸ ਤਰ੍ਹਾਂ ਇਨਵੈਸਟ ਕਰਨ ਤਾਂ ਵਾਕਈ ਕਿਸਾਨ ਨੂੰ ਫਾਇਦਾ ਹੋ ਸਕਦਾ ਹੈ? ਇੱਕ ਤਾਂ ਇਹ ਕਾਨੂੰਨ ਵਾਪਸ ਲੈ ਲੈਣ ਜਿਹੜਾ ਇਹਨਾਂ ਨੇ ਬਣਾਇਆ, ਜਿਹੜੇ ਸਟੇਟਾਂ ਵਿੱਚ AMC, ਦੇਖੋ ਇਨ ਪੰਜਾਬ ਐਂਡ ਹਰਿਆਣਾ ਵੀ ਹੈਵ ਵਨ ਆਫ ਦਾ ਬੈਸਟ ਮਾਰਕੀਟਿੰਗ ਸਿਸਟਮ ਇਨ ਦਾ ਵਰਲਡ, ਅਸੀਂ ਇਨਫਰਾਸਟਰਕਚਰ ਪੂਰੀ ਤਰ੍ਹਾਂ ਡਿਵੈਲਪ ਕਰ ਲਿਆ ਹੋਇਆ। ਬਿਹਾਰ ਵਿੱਚ ਇਹਨਾਂ ਨੇ APMC ਐਕਟ ਖਤਮ ਕੀਤਾ, ਉੱਥੇ ਮੰਡੀ ਹੈ ਨਹੀਂ, ਉੱਥੇ ਦੇ ਵਿਚਾਰੇ ਰੁੜਦੇ ਫਿਰਦੇ ਨੇ, 900 ਤੋਂ ਵੱਧ ਝੋਨਾ ਵਿਕਦਾ ਨਹੀਂ, ਜਦਕਿ ਇਸ ਵਾਰੀ ਇਹਨਾਂ ਨੇ ਝੋਨੇ ਦੀ ਕੀਮਤ 1960 ਰੁਪਏ ਰੱਖੀ ਹੈ, 900 ਨਹੀਂ ਅਗਲੀ ਵਾਰੀ 1,000 ਵਿਕ ਜਾਏਗਾ, ਕਿਉਂਕਿ APMC ਹੈ ਨਹੀਂ। ਇਸ ਸਾਡੀ ਇਹ ਡਿਮਾਂਡ ਹੈ ਵੀ ਸਾਰੇ ਦੇਸ਼ ਵਿੱਚ ਘੱਟੋ ਘੱਟ 48,000 ਮੰਡੀਆਂ ਹੋਰ ਬਣਾ ਕੇ, ਇਹ 1,00,000 ਕਰੋੜ ਖਰਚਣਾ ਤਾਂ ਉੱਥੇ ਖਰਚਣ, ਨਵੀਆਂ ਮੰਡੀਆਂ ਬਣਾਉਣ, ਜੇ ਨਵੀਆਂ ਮੰਡੀਆਂ ਬਣਾਉਣ APMC ਐਕਟ ਦੇ ਤਹਿਤ, ਔਰ ਉਹਨਾਂ ਉਹ ਜਿਹੜੀ ਉਸੇ ਦੀ ਸਟੇਟ ਗਵਰਨਮੈਂਟ ਹੈ ਉਹ ਰਨ ਕਰੇ, ਇਹ ਉਹਨਾਂ ਦਾ ਕੰਟਰੋਲ ਹੋਵੇ, ਉਹ ਰਨ ਕਰੇ, ਉਹਨਾਂ ਦਾ ਪ੍ਰੈਰੋਗੇਟਿਡ ਹੈ। ਵਿਧਾਨ ਕਹਿੰਦਾ ਹੈ ਬਈ ਜਿਹੜਾ ਐਗਰੀਕਲਚਰ ਔਰ ਐਗਰੀਕਲਚਰ ਮਾਰਕੀਟਿੰਗ ਬਹੁਤ ਆਰ ਸਟੇਟ ਸਬਜੈਕਟਸ, ਇਹ ਤਾਂ ਸਟੇਟ ਲਿਸਟ ਵਿੱਚ ਆਉਂਦੇ ਆ, ਉੱਥੇ ਦੀ ਸਟੇਟ ਨੇ ਪ੍ਰਬੰਧ ਕਰਨਾ, ਉਹੀ ਸਾਡੇ FCI ਦੇ ਕੋਲ ਆਉਂਦਾ, ਨੋਡਲ ਏਜੰਸੀ ਤਾਂ FCI ਹੈ, ਸਾਰਾ ਅਨਾਜ ਇਹਦੇ ਕੋਲ ਆਉਣਾ। ਜਿਹੜੀਆਂ ਅਸੀਂ ਸਟੇਟ ਦੀਆਂ ਏਜੰਸੀਆਂ ਖੜੀਆਂ ਕੀਤੀਆਂ, ਦੇ ਆਰ ਸਿੰਪਲੀ ਟੂ ਹੈਲਪ FCI, ਉਹ ਹੌਲੀ ਹੌਲੀ ਆਪਣਾ ਸਟਾਕ ਟ੍ਰਾਂਸਫਰ ਕਰਦੀਆਂ ਇਹਨਾਂ ਨੂੰ, ਅਤੇ ਉਹਨਾਂ ਦੀ CCL ਲਿਮਿਟ ਕਲੀਅਰ ਹੁੰਦੀ ਜਾਂਦੀ ਹੈ। ਇਸੇ ਤਰ੍ਹਾਂ ਪੰਜਾਬ ਹਰਿਆਣੇ ਤੋਂ ਬਾਹਰ ਕਿਉਂ ਨਹੀਂ ਕਿਸੇ ਨੇ ਖੜੀਆਂ ਕੀਤੀਆਂ ਜੀ? ਉੱਥੇ ਦੀਆਂ ਸਰਕਾਰਾਂ ਨੂੰ ਕਹਿਣ ਵੀ ਉਹ FCI ਦੀ ਸਪੋਰਟ ਵਾਸਤੇ ਮੰਡੀਆਂ ਦੇ ਵਿੱਚ ਆਪਣੀਆਂ ਏਜੰਸੀਆਂ ਖੜੀਆਂ ਕਰਨ। ਜੇ ਤਾਂ ਉਹੀ ਸਿਸਟਮ ਜਿਹੜਾ ਪੁਰਾਣਾ ਪੰਜਾਬ 'ਚ ਹਰਿਆਣੇ ਚੱਲਿਆ ਆਉਂਦਾ ਹੈ ਉਸੇ ਤਰ੍ਹਾਂ ਦਾ ਬਣਾਉਣਾ, ਫਿਰ ਤਾਂ ਕਿਸਾਨ ਲਈ ਭਲਾ ਹੈ। ਜੇ ਇੱਕ ਪੈਰਲਲ ਹੋਰ ਕਾਨੂੰਨ ਬਣਾ ਕੇ ਇੱਕ ਖੁੱਲ੍ਹੀ ਮੰਡੀ ਬਣਾ ਦੇਣੀ ਹੈ ਜਿੱਥੇ ਕੋਈ ਕਾਨੂੰਨਾਂ ਦੀ ਚੀਜ਼ ਹੀ ਨਹੀਂ, ਜਿੱਥੇ ਕੋਈ ਕੀ ਕਹਿੰਦੇ ਨੇ ਜਵਾਬਦੇਹੀ ਹੈ ਨਹੀਂ, ਜਿਹੜਾ ਮਰਜ਼ੀ ਖਰੀਦ ਕੇ ਲੈ ਜੇ, ਕੋਈ ਪੁੱਛਣ ਵਾਲਾ ਹੀ ਨਹੀਂ। ਜੇ ਸੂਬਾ ਸਰਕਾਰ ਚਾਹੇ, ਜੇ ਸਟੇਟ ਪ੍ਰੈਰੋਗੇਟਿਵ ਹੈ, ਜੇ ਸੂਬਾ ਸਰਕਾਰ ਚਾਹੇ ਤਾਂ ਪ੍ਰਾਈਵੇਟ ਪਲੇਅਰ ਖਰੀਦਣ ਆਉਣ, ਤਾਂ ਤੁਹਾਨੂੰ ਕੋਈ ਇਤਰਾਜ਼ ਨਹੀਂ, ਫਾਰਮਰ ਨੂੰ ਕੋਈ ਇਤਰਾਜ਼ ਨਹੀਂ? ਕੋਈ ਇਤਰਾਜ਼ ਨਹੀਂ। APMC ਮੰਡੀ ਵਿੱਚ ਜੇ ਸੂਬਾ ਸਰਕਾਰਾਂ ਆਉਣਗੀਆਂ ਤਾਂ ਸੂਬਾ ਸਰਕਾਰ ਇੱਕ ਆਰਡਰ ਕਰਦੀ ਹੈ ਵੀ ਜਿਹਨੇ ਖਰੀਦਣੇ ਖਰੀਦੇ ਜੀ ਸਦਕੇ, ਪਰ MSP ਤੋਂ ਹੇਠਾਂ ਨਹੀਂ, ਖਰੀਦ ਲੈਣ, ਸਾਰੇ ਟੈਕਸਿਸ ਪੇ ਕਰਨ, ਕੰਪੀਟ ਕਰਨ, ਜਿਹੜਾ ਦੂਜਾ ਵਪਾਰੀ ਆਲਰੇਡੀ ਐਗਜ਼ਿਸਟ ਕਰਦਾ ਉਹਦੇ ਨਾਲ ਕੰਪੀਟ ਕਰਨ, ਇਹਨਾਂ ਵਾਸਤੇ ਸਪੈਸ਼ਲ ਪ੍ਰੋਵੀਜ਼ਨ ਕਿਉਂ? ਅਗਰ ਫਿਰ ਇਹ ਕਵੇ ਸੈਂਟਰਲ ਗਵਰਨਮੈਂਟ ਕਿ ਜੇ ਸਾਡੀ ਦਖਲ ਅੰਦਾਜ਼ੀ ਨਹੀਂ, ਜੇ ਇਹ ਸਾਡਾ ਅਖਤਿਆਰ ਨਹੀਂ, ਫਿਰ ਅਸੀਂ
MSP भी नहीं तय करते, वह भी सूबा सरकारां तय कर लैण, फिर इतराज़ होएगा तुहानूं? इतराज़ हैगा क्योंकि MSP तय कर नैशनल लैवल ते तय करन दा जिम्मेवारी सरकार दी है और नेशन नूं अनाज चाहिए, वी प्रोड्यूस फॉर द नेशन, तो MSP किवें ना तय करनगे और खरीद करके जिहड़ा पब्लिक वास्ते PDS वास्ते अनाज चाहिए। अज कोविड दे विच सारे जानते हैं भी हर सैक्टर बुरी तरह डुब गया, सिर्फ खेती सैक्टर है जिन्हें देश को बचाया हुआ है। जे असी अनाज के गोदाम भरे हुए ने उ चक चक के हूँ एक कहें नवंबर तक सू असी फ्री अनाज वंडांगे, साडा पैदा किया हुआ अनाज है, जे सेंट्रल पूल च पे है तो, जे सेंट्रल पूल च नहीं होएगा तो फिर व्यापारी के हाथ आ जाएगा, फिर उठा कंज्यूमर भी लुटेगा। असी यही कहने भी ना कंज्यूमर लुटो ना प्रोड्यूसर लुटो, सरकार खरीद करे, खरीद करके सेंट्रल पूल च जमा रखे और PDS सिस्टम बहुत वधिया बनया है, उहदे राहीं हर गरीब नू हर आदमी नू एक फिक्स कीमत दे उत्ते अनाज सप्लाई करे। सेंटर सरकार ये भी दावा कर रही है कि जदों दा ये अंदोलन चल रहा है उस तो बाद जिन्नी भी खरीद हुई है वो रिकॉर्ड खरीद हुई है, MSP भी मिली किसान नू, और खासकर यह किया जा रहा है कि पंजाब दे किसानां दे खाते च सीधे पैसे भी पाए, फिर डर किस चीज का कहें? ये भी खेती मंत्री ने कल ही दावा किया और वो लोगों को मूर्ख समझता है। MSP तय करते हैं, जिनी प्रोडक्शन है हर साल खरीदते हैं, एक तो प्रोडक्शन बढ़ी जा रही है, एक पिछली बार तुम हैरान हो गए झोने च प्रोडक्शन नहीं बढ़ी, इट्स ए बिग स्कैम और पोलीटिकल लोगों का स्कैम किया है। साडा जिन्ना टोटल रकबा अंडर पैडी सी पिछला वो जो देख लो भी किन्नी प्रोडक्शन हुई साड़ी 185-187 लाख टन के करीब होंगी है, पर 202 लाख टन होगी बिहार तो लिया के UP तो लिया के उत्थे बेचती, वो 202 लाख टन होगी, उन्होंने 202 लाख टन की कीमत तो देनी है MSP से, तो वह कहो जी वो पैसे किसान नू जाने ने। स्कैम किने किया, जिहड़े तुहाडे पंजाब दे पॉलिटिशियन है उन्होंने किया या कोई बाहर दे पॉलिटिशियन ने? सारे ने रल मिल के किया, पॉलिटिशियंस ने किया, हरियाणे च भी होया, इत्थे भी पॉलिटिशियंस ने किया। बदनाम तो किसान हुंदा है? नहीं, किसान इहदे च बदनाम नहीं हुंदा। वो कहंदे कि फसल किदां ज्यादा होगी, CBI जांच भी कर रही है इस गल दी? करे, असीं तां आप असीं पहले दिन तो रौला पाउंदे आ वी जांच करो, असीं तां 185-187 लाख टन पैदा कीती है बोगस नावां ते किसानां दे उत्ते बेच के ये पोलीटिकल लोकां ने। असीं तां ईवन दिस इज ऑन रिकॉर्ड, असीं तां हर जगह वड्डे वड्डे जिन्हों घोड़ा कहें ट्रक बहुत ज्यादा उहदे माल आ जांदा है, असीं 15-15, 20-20 घोड़िया दीआं लाइनां लगियां होईआं घेर के पुलिस नूं जबरदस्ती परचे दर्ज करवाए आ, परचे नहीं सी दर्ज करदे, असीं परचे दर्ज करवाया भी फड़ो इह साडा माल नहीं है। पर इह किवें पता लग्गिआ तुहानूं कि इहदे पिछे पॉलिटिशियंस दा हत्थ है इस स्कैम दे पिछे? देखो जी, इह जिहड़ा मंडी च माल विकिआ है सानूं पता वी उह किसान उस नूं दा उत्थे है ही नहीं कोई, ते फिर उह किहदा माल सी? पर उह तां आड़तीआ भी कर सकदा, कमीशन एजेंट भी इह कम कर सकदा, उह जिहड़ा हैगा फसू उह करन इंक्वायरी, साडा तां माल है नहीं, असीं तां कहने भी करो तुसीं यही ठगी लाउंदे हो, उत्थे बिहार च किसान नूं लुट लिया 900 रुपये नूं, या UP विच 1100-1200 नूं लुट लिया, उत्थों थोड़ा जिहा घट खर्चा पैंदा है, गल उत्थे ही है, लिया के इत्थे 1888 रुपये नूं वेच लिया। CBI जांच हो रही है, तुहानूं ठीक लगदा वी CBI जांच होनी चाहीदी इस मसले? होनी चाहीदी है, हर हालत च होनी चाहीदी है, जिन्हां ने ठगी मारी है वह अंदर जाने चाहीदे है। पर पहलां इह भी किसान नेतावां वल्लों इह स्टेटमेंटां आईआं कि इह तां साडी आर्म ट्विस्टिंग कर रहे हैं, CBI भेज दिंदे आ गोदामां ते जांच करवाउंदे आ, असीं कहिड़ा ठगियां मारीए? नहीं, उह होर चीज़ सी, वह होर चीज़ सी, वह CBI जिहड़ी भेजदे सी फिजिकल वेरीफिकेशन वास्ते उह शैलरां वालिआं दी करदे सी, उहदे च कुछ नहीं है। हाँ, ये ठीक है भी जिहड़ा माल फालतू आया उहदी जांच तह तक होनी चाहीदी है, CBI करे चाहे कोई एजेंसी करे, जिहड़े दोषी ने उह फड़ होने चाहीदे, उत्थे सानूं कोई इतराज़ नहीं। तुहानूं लगदा है कि सेंटर गवर्नमेंट बंगाल चोणां तों बाद एक बार फिर किसानां दे मसले ते सजीदा होई है, हुण फिर कृषि मंत्री दा बयान आ गया, बाकी मिनिस्टर भी एक बार फिर किसानी मुद्दे वल ध्यान दे रहे हैं, कहिंदे हैं कि किसानां नूं अंदोलन खत्म करना चाहीदा है, अपील भी कीती है उन्होंने। दुआ करदे हां परमात्मा अगे भी इन्हां नूं शुद्ध बुद्धि देवे और ये सुहिरद होण, असीं गलबात लई हमेशा तैयार हाँ, पर असीं इन्हां वलगा झूठ फरेब असीं उह नहीं कर सकते, असीं किसान हाँ, असीं कोई पोलीटिकल लोक नहीं, असीं तां किसान दी गल इकनोमिक एंगल तों एन ठोक बजा के रखांगे और जदों किसान दा भला हुंदा दिसेगा सब तों पहलां असीं पिछे हटांगे और इन्हां दा काम लोकां नूं बरगाउणा है। मैनूं तां अफसोस हुंदा है भी इन्हां नूं देश दी भी कोई चिंता नहीं, जे किसान मर गया देश ने भी नहीं बचना, एड्डी वड्डी आबादी दा एड्डा वड्डा हिस्सा तुसीं उहनूं अनएम्प्लॉय करन वाले पासे नूं तुर पए, तुहाडे कोल ना कोई जॉब है ना उहदे कोल कोई स्किल है, उह कित्थे जाणगे बेचारे? जिहड़े जिहड़ी पॉलिसीज तुहाडियां इस रस्ते ते इत्थे ठीक है, कॉरपोरेट्स आ के खेती कर लैणगे तां उह कित्थे जाणगे, उहनां ने भी अपने बच्चे पालने ने। राजेवाल साहब,
सुप्रीम कोर्ट ने रोक लाती थी खेतीबाड़ी कानूनों से, सरकार डेढ़ साल तक इस मसले नू डेफर करने लई भी तैयार सी, ते तुहानू इस ते क्यों इतराज सी? तुहानू लगदा नहीं है कि फर्स्ट डील इन्नी काफी सी? मैनू ये दस्सो, अज एडा वड्डा अंदोलन खड़ा होया, डेढ़ साल बाद फिर अपनी मनमर्जी करन, बार बार अंदोलन हुंदे ने, बार बार दोबारा इसे तरह लोग इकट्ठे हुंदे ने, लोगों च बेविश्वासी पैदा हो जाती है भी ये उदों क्यों उठ के आए सी, उदों दबा खड़ा होया सी, इन्होंने सरकार नू क्यों बख्शिया? तो असी इदा का रिस्क नहीं ले सकते। हाँ, असलीयत यह भी है भी डेढ़ साल के बाद इन्होंने की करना है ये स्पष्ट नहीं करते। जे लिख के दे दें भी डेढ़ साल सस्पेंड ने, असी इन्हों विड्रा कर लाँगे, लै आओ नोटिफिकेशन, असी अजे चले जाने। जे अगर गवर्नमेंट ये कह दें है कि डेढ़ साल लिए असी इन्हों लागू नहीं करते और बाद चौबी तक असी सर्वसम्मति देखा ਤੁਹਾਨੂੰ ਬੁਲਾ ਕੇ ਗੱਲ ਕਰਾਂਗੇ ਤਾਂ ਤੁਹਾਨੂੰ ਮਨਜ਼ੂਰ ਹੈ? ਇਹ ਸਾਰੀਆਂ ਗੱਲਾਂ ਹੋ ਚੁੱਕੀਆਂ, ਅਸੀਂ ਸਾਰੀਆਂ ਰਿਜੈਕਟ ਕਰ ਚੁੱਕੇ। 22 ਜਨਵਰੀ ਦੀ ਲਾਸਟ ਮੀਟਿੰਗ ਵਿੱਚ ਇਹਨਾਂ ਨੇ ਆਫਰ ਕੀਤਾ ਸੀ, ਅਸੀਂ ਉਹਨੂੰ ਰਿਜੈਕਟ ਕੀਤਾ ਸੀ। ਇਹਨਾਂ ਨੇ ਇਹ ਵੀ ਕਿਹਾ ਸੀ ਵੀ 3 ਸਾਲ ਤੱਕ ਲੈ ਜਾਣੇ। ਇੱਕ ਗੱਲ, ਇੱਕ ਹੋਰ ਸਮਝੋ, ਇਹਦੇ 'ਚ ਬਹੁਤ ਵੱਡਾ ਲੈਕੁਨਾ ਹੈ, ਇਹ ਇਹਨਾਂ ਦਾ ਸਬਜੈਕਟ ਨਹੀਂ ਹੈ, ਇਹ ਤੱਕ ਹੈ ਐਗਰੀਕਲਚਰ ਔਰ ਐਗਰੀਕਲਚਰ ਮਾਰਕੀਟਿੰਗ, ਦੋਵੇਂ ਸਟੇਟ ਸਬਜੈਕਟ ਨੇ। ਇਹਨਾਂ ਨੇ ਕਾਨੂੰਨ ਬਣਾਇਆ ਟ੍ਰੇਡਿੰਗ ਵਾਸਤੇ, ਖੇਤੀ ਦੇ ਭਲੇ ਵਾਸਤੇ ਨਹੀਂ ਬਣਾਇਆ, ਟ੍ਰੇਡਿੰਗ ਵਾਸਤੇ ਵੀ। ਇਹਨਾਂ ਨੇ ਜਿਹੜੀ ਕੰਕਰੈਂਟ ਲਿਸਟ 'ਚੋਂ 33 ਨੰਬਰ ਆਈਟਮ ਲਈ ਹੈ ਉਹ ਫਿਰ ਗਲਤ ਹੈ। ਅਸੀਂ ਫੂਡ ਗ੍ਰੇਨ ਪੈਦਾ ਕਰਦੇ ਹਾਂ, ਅਸੀਂ ਫੂਡ ਸਟੱਫ ਨਹੀਂ ਪੈਦਾ ਕਰਦੇ। ਫੂਡ ਸਟੱਫ ਵਾਸਤੇ ਕਾਨੂੰਨ ਬਣਾ ਸਕਦੇ, ਉਹ ਕਾਮਨ ਹੈ ਕੰਕਰੈਂਟ ਲਿਸਟ ਦੇ ਵਿੱਚ ਉਹ ਬਣਾ ਸਕਦੇ ਆ, ਪਰ ਫੂਡ ਸਟੱਫ ਤਾਂ ਅਸੀਂ ਵੇਚਣੇ ਨਹੀਂ ਜਾਂਦੇ ਮੰਡੀ 'ਚ। ਫਿਰ ਕਿਉਂ ਇਹਨਾਂ ਨੂੰ ਤਰਲ ਮੱਛੀ ਕਿਉਂ ਹੋਏ ਹੈ? ਇਹਨਾਂ ਨੂੰ ਕੀ ਤਕਲੀਫ ਹੈ ਵੀ ਕਿਸਾਨਾਂ ਨੂੰ ਕੰਮ ਕਰਨ ਦੇਣ, ਆਪਣੇ ਖੇਤਾਂ ਦੇ ਵਿੱਚ ਜਿੱਦਾਂ ਮਾਲ ਪਹਿਲਾਂ ਵਿਕਦਾ ਉੱਦਾਂ ਵੀ ਕੀ ਜਾਣ ਦੇਣ? ਕੋਈ ਦੱਸਣ ਇਹਦੇ ਵਿੱਚ ਕੀ ਹੈ, ਕਿਸਾਨ ਨੂੰ ਗੇਨ ਕੀ ਹੋਏਗਾ? ਤੁਸੀਂ ਬਿਨਾਂ ਕਾਨੂੰਨ ਰੱਦ ਕਰਾਏ ਨਹੀਂ ਮੁੜਨਾ? ਨਹੀਂ ਮੁੜਨਾ। ਸਾਨੂੰ ਤੁਹਾਨੂੰ ਇੱਥੇ ਬੈਠ ਕੇ, ਇੰਨੀ ਗਰਮੀ 'ਚ ਅਸੀਂ ਬੈਠੇ ਹਾਂ, ਸਾਨੂੰ ਤਕਲੀਫ ਹੁੰਦੀ ਹੈ ਤੁਹਾਨੂੰ ਦੇਖ ਕੇ, ਸਾਰੇ ਉਮਰ ਦਰਾਜ਼ ਲੋਕ ਬੈਠੇ ਹੈ। ਦੇਖੋ, ਤੁਹਾਡਾ ਧੰਨਵਾਦ ਹੈ ਸਾਨੂੰ ਇਸ ਗੱਲ ਦੀ। ਸਾਡਾ ਅਸਾਸਾ ਕੀ ਹੈ? ਸਾਡਾ ਅਸਾਸਾ ਸਾਡੇ ਸਾਥੀ, ਸਾਡੇ ਲੋਕ ਨੇ ਜਿਹੜੇ ਸਾਡੀ ਚਿੰਤਾ ਕਰਦੇ ਨੇ। ਤੁਸੀਂ ਚਿੰਤਾ ਕਰਦੇ ਹੋ, ਆਮ ਸਮਾਜ ਸਾਡੀ ਚਿੰਤਾ ਕਰਦਾ। ਆਹ ਅੰਦੋਲਨ ਕਿਤੇ ਐਵੇਂ ਚੱਲਦਾ? ਆਹ ਹੁਣ ਮੈਂ ਆਇਆ, ਇੱਕ ਕੋਈ ਸੱਜਣ ਇੱਕ ਗੱਡੀ ਭਰ ਕੇ ਲਿਆ ਰੂਹ ਅਫਜ਼ਾ ਦੀ, 20 ਪੇਟੀਆਂ ਉਹਨੇ ਇੱਥੇ ਵੰਡ ਕੇ ਜਾਣੀਆਂ। ਕੁਛ ਸਮਾਜ ਵਿੱਚੋਂ ਹੀ ਹੈ ਨਾ, ਕੋਈ ਇੱਥੇ ਕੁਛ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ। ਜਿਹੜੇ ਸਾਡੇ ਨੇ ਉਹ ਸਾਡੇ ਨਾਲ ਪਿਆਰ ਕਰਦੇ ਨੇ, ਉਹ ਸਾਡੇ ਲਈ ਆਉਂਦੇ ਨੇ। ਅਸੀਂ ਸੱਤਿਆਗ੍ਰਹਿ ਕੀ ਹੁੰਦਾ? ਆਪਣੇ ਸਰੀਰ 'ਤੇ ਕਸ਼ਟ ਚੱਲ ਕੇ ਜਿਹਦੇ ਨਾਲ ਲੜਾਈ ਹੈ ਉਹਦੀ ਸੁੱਤੀ ਜ਼ਮੀਰ ਨੂੰ ਜਗਾਉਣ ਦਾ ਕੰਮ ਸੱਤਿਆਗ੍ਰਹਿ ਹੁੰਦਾ। ਅਸੀਂ ਸੱਤਿਆਗ੍ਰਹਿ ਹਾਂ, ਸੱਤਿਆਗ੍ਰਹਿ ਕਰਦੇ ਹਾਂ। ਅਸੀਂ ਠੰਡ 'ਚ ਵੀ, ਠੰਡ ਪੂਰੀ ਕੜਾਕੇ ਦੀ 'ਚ, ਮੈਂ ਹੋਸਪਿਟਲ ਜਾਣਾ ਪਿਆ, ਬਿਮਾਰ ਹੋ ਗਿਆ ਸੀ, ਉਹ ਕੱਟੀ ਗਰਮੀ ਪੂਰੀ ਇਸ ਵੇਲੇ ਕੜਾਕੇ ਦੀ ਪੈਂਦੀ ਹੈ, ਕੱਟਦੇ ਹਾਂ, ਮੀਂਹ ਵੀ ਪਿਆ, ਅਸੀਂ ਫਿਰ ਵੀ ਇੱਥੇ ਬੈਠੇ ਹਾਂ। ਅਸੀਂ ਕੁਛ ਕਿਸੇ ਵੀ ਹੱਦ ਤੱਕ ਆਪਣੇ ਸਰੀਰ 'ਤੇ ਕੁਛ ਵੀ ਚੱਲਣ ਨੂੰ ਤਿਆਰ ਹਾਂ, ਪਰ ਇਹਦੇ ਨਾਲ ਕਿਉਂਕਿ ਸਾਰਾ ਸਮਾਜ ਦਾ ਸਾਰਾ ਟਾਂਚਾ ਤਾਣਾ ਬਾਣਾ ਹਿੱਲ ਜਾਏਗਾ 3 ਕਾਨੂੰਨਾਂ ਦੇ ਨਾਲ, ਅਸੀਂ ਉਹ ਬਰਦਾਸ਼ਤ ਕਰਨਾ। ਦੋਨੋਂ ਪਾਸੇ ਡੈਡਲੋਕ ਤੇ ਸਿਚੁਏਸ਼ਨ ਖੜੀ ਹੋ ਗਈ ਹੈ, ਨਾ ਨਾ ਇਧਰੋਂ ਪਿੱਛੇ ਹਟਣ ਨੂੰ ਤਿਆਰ ਹੈ, ਨਾ ਉਧਰੋਂ ਕੋਈ ਇਸ ਤਰ੍ਹਾਂ ਦੇ ਸੰਕੇਤ ਮਿਲ ਰਹੇ। ਫਿਰ ਸਾਡਾ ਤਾਂ ਇਹ ਸੋਚਣਾ ਫਰਜ਼ ਹੈ ਨਾ ਕਿ ਵੀ ਇਸ ਜੀਵਨ ਤੋਂ ਕਿੱਦਾਂ ਕਿਸਾਨ ਵਾਪਸ ਖੇਤਾਂ ਜਾਏ? ਅਸੀਂ ਅੜੇ ਹਾਂ, ਅਸੀਂ ਕਿਸੇ ਅਸੂਲ 'ਤੇ ਅੜੇ ਹਾਂ। ਉਹ ਤਾਕਤ ਦੇ ਨਸ਼ੇ 'ਚ ਨੇ, ਉਹਨਾਂ 'ਚ ਰਾਜ ਹੱਠ ਹੈ, ਉਹ ਸਾਨੂੰ ਡਾਂਗ ਨਾਲ ਭਜਾਉਣਾ ਚਾਹੁੰਦੇ ਆ, ਡਾਂਗ ਨਾਲ ਹਟਾਉਣਾ ਚਾਹੁੰਦੇ ਆ, ਡਰਾ ਕੇ ਇੱਥੋਂ ਅੰਦੋਲਨ ਫੇਲ ਕਰਨਾ ਚਾਹੁੰਦੇ ਆ, ਉਹ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਕੇ ਬਦਨਾਮ ਕਰਕੇ ਅੰਦੋਲਨ ਫੇਲ ਕਰਨਾ ਚਾਹੁੰਦੇ ਆ। ਉਹ ਬੇਈਮਾਨ ਨੇ, ਬੇਈਮਾਨ ਔਰ ਸੱਚੇ ਬੰਦੇ ਦਾ ਬਹੁਤ ਫਰਕ ਹੁੰਦਾ ਹੈ। ਅਤੇ ਸਾਨੂੰ ਇਹਦੇ ਵਿੱਚ ਇੰਡੀਵਿਜੁਅਲੀ ਕੁਛ ਨਹੀਂ ਮਿਲਣਾ ਕਿਸੇ ਵੀ ਲੀਡਰ ਨੂੰ, ਉਹਨਾਂ ਨੂੰ ਇੰਡੀਵਿਜੁਅਲੀ ਉਹਨਾਂ ਦੀ ਮਿਨਿਸਟਰੀ ਪੱਕੀ ਹੈ। ਅਤੇ ਅਸੀਂ ਤਾਂ ਲੋਕਾਂ ਦੀ ਲੜਾਈ ਲੜ ਰਹੇ ਹਾਂ, ਲੋਕਾਂ ਨੂੰ ਬਚਾਉਣਾ, ਅੱਜ ਦੇਸ਼ ਨੂੰ ਬਚਾਉਣਾ ਹੈ। ਤੁਸੀਂ ਇਹਨੂੰ ਸੱਤਿਆਗ੍ਰਹਿ ਕਹਿੰਦੇ ਹੋ, ਮਨੋਹਰ ਲਾਲ ਖੱਟਰ ਕਹਿੰਦੇ ਹੈ ਕਿ ਇਸ ਅੰਦੋਲਨ 'ਚ ਕਿਸਾਨ ਸ਼ਬਦ ਦਾ ਨਾਮ ਖਰਾਬ ਹੋਇਆ। ਕਿਹੜੇ ਮੁੱਖ ਮੰਤਰੀ ਦਾ ਨਾਂ ਲੈ ਦਿੱਤਾ? ਮੈਂ ਤੁਹਾਨੂੰ ਹਰਿਆਣੇ ਦੇ ਮੁੱਖ ਮੰਤਰੀ, ਮੈਂ ਉਹੀ ਗੱਲ ਕਰਦਾ, ਮੈਂ ਤੁਹਾਨੂੰ ਮਿਸਾਲ ਦੱਸਾਂ। ਹੁਣ ਇਹਨਾਂ ਨੇ ਪਾਲੇ ਹੋਏ ਨੇ ਇਹੋ ਜਿਹੇ ਬੰਦੇ ਹੀ ਮੁੱਖ ਮੰਤਰੀਆਂ ਦੀਆਂ ਸੀਟਾਂ 'ਤੇ, ਮੰਤਰੀਆਂ 'ਤੇ ਬਿਠਾਏ ਹੋਏ ਨੇ, ਜਿਹੜੇ ਜੋ ਮਰਜ਼ੀ ਉਹਨਾਂ ਦਾ ਤੂੰ ਬਣ ਕੇ ਬੋਲੀ ਜਾਣ। ਇੱਥੇ 2 ਕਿਸਾਨ ਸ਼ਹੀਦ ਹੋ ਗਏ, ਇੱਕ ਦੀ ਸਾਡੇ ਅੱਖਾਂ ਦੇ ਸਾਹਮਣੇ ਸ਼ੂਗਰ ਘਟਣ ਨਾਲ ਰਾਤ ਨੂੰ 11 ਵਜੇ ਮੌਤ ਹੋ ਗਈ, ਦੂਜੇ ਦੀ ਸਵੇਰੇ 3 ਵਜੇ ਹਾਰਟ ਅਟੈਕ ਹੋ ਕੇ ਮੌਤ ਹੋ ਗਈ। ਦੋਨਾਂ ਨੂੰ ਪੋਸਟਮਾਰਟਮ ਵਾਸਤੇ ਭੇਜਿਆ, ਪੋਸਟਮਾਰਟਮ ਹੋ ਗਿਆ, ਉਹ ਤੋਂ ਬਾਅਦ ਇੱਕ ਦੀ ਫਾਈਲ 'ਤੇ ਡਾਕਟਰ ਲਿਖ ਦਿੰਦਾ ਇਹਨੂੰ ਕੋਵਿਡ ਸੀ। ਮੈਨੂੰ ਮੇਰੇ ਸਾਥੀ ਦਾ ਫੋਨ ਆਉਂਦਾ ਵੀ ਉਹਨੇ ਫਾਈਲ 'ਤੇ ਕੋਵਿਡ ਲਿਖਤਾ, ਮੈਂ ਕਿਹਾ CM ਨੂੰ ਕਹਿ ਵੀ ਅਸੀਂ ਗਲਤ ਕੰਮ ਨਹੀਂ ਹੋਣ ਦੇਣਾ, ਅਸੀਂ ਤੇਰਾ ਘਰਾਓ ਕਰ ਲੈਣਾ, ਤੂੰ ਸਾਨੂੰ ਦੱਸ ਵੀ ਜੀ ਇਹ ਕੋਵਿਡ ਸੀ, ਇਹਦਾ ਪੋਸਟਮਾਰਟਮ ਕਿਵੇਂ ਹੋ ਗਿਆ, WHO ਦੀ ਗਾਈਡਲਾਈਨ ਦੀ ਉਲੰਘਣਾ ਕਿਵੇਂ ਕਰਤੀ ਤੁਸੀਂ, ਯੂ ਕਾਂਟ ਡੂ ਦੈਟ। ਉਹਨੇ ਉਹ ਕੀਤਾ ਨਹੀਂ,
ਤੇ ਉਸੇ ਦਿਨ ਦੁਪਹਿਰ ਤੱਕ ਸਵੇਰੇ ਪੋਸਟਮਾਰਟਮ ਦਾ ਦੁਪਹਿਰ ਤੱਕ ਖੱਟਰ ਸਾਹਿਬ ਬਿਆਨ ਦਿੰਦੇ ਨੇ ਇਹ ਤਾਂ ਕੋਵਿਡ ਸਪਰੈਡਰ ਬਣ ਗਏ ਜੀ। ਔਰ ਮੈਂ ਫਿਰ ਜਾ ਕੇ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਸਵਾਲ ਕੀਤਾ ਸੀ ਵੀ ਸਾਡੇ ਕੋਲ 40 ਡਾਕਟਰਾਂ ਦੀ ਟੀਮ ਹੈ, ਕੱਲ੍ਹ ਅਸੀਂ ਇੱਥੇ ਇੱਕ ਕੈਂਪ ਲਾ ਰਹੇ ਹਾਂ ਦਿੱਲੀ ਦੇ ਦੁਨੀਆ ਦੇ ਮਸ਼ਹੂਰ ਨਾਮਵਰ ਅਲੱਗ ਅਲੱਗ ਡਿਪਾਰਟਮੈਂਟਸ ਦੇ ਡਾਕਟਰਸ, ਹਾਰਟ ਦੇ, ਮੈਡੀਸਨ ਦੇ ਡਾਕਟਰਸ, ਅਸੀਂ ਆਲੇ ਦੁਆਲੇ ਦੇ ਪਿੰਡਾਂ ਵਿੱਚ ਘੋਹਾ ਫਰਾਇਆ ਵੀ ਆਓ ਸਾਰਾ ਦਿਨ ਇੱਥੇ ਕੈਂਪ ਲੱਗੇਗਾ, ਅਸੀਂ ਬਾਅਦ 'ਚ ਵੀ 10 ਦਿਨ ਤੁਹਾਡੀ ਦਵਾਈ ਪਾਣੀ ਦਾ ਵੀ ਖਰਚਾ ਚੱਲਾਂਗੇ, ਤੁਸੀਂ ਆਓ ਇੱਥੇ ਚੈੱਕਅਪ ਕਰਵਾਓ। ਮੈਂ ਖੱਟਰ ਸਾਹਿਬ ਨੂੰ ਪੁੱਛਿਆ ਸੀ ਵੀ ਅਸੀਂ ਇੱਥੇ ਹਰ ਰੋਜ਼ ਹਰ ਲੰਗਰ ਵਿੱਚ ਅਸੀਂ ਕਾੜਾ ਪਿਲਾਉਂਦੇ ਹਾਂ, 3 ਵਾਰੀ ਦਿਨ ਵਿੱਚ ਅਸੀਂ ਗਰਮ ਪਾਣੀ ਵੀ ਪਿਲਾਉਂਦੇ ਹਾਂ, ਅਸੀਂ ਸਭ ਨੂੰ ਵਿਟਾਮਿਨ ਸੀ, ਵਿਟਾਮਿਨ ਡੀ ਔਰ ਡੋਲੋ ਦੀਆਂ ਗੋਲੀਆਂ ਆ ਇੱਥੇ ਹੁਣ ਵੀ ਪਿਆ ਬਕਸਾ ਜਿਹਾ ਜਿਹੜਾ ਆਉਂਦਾ ਹੁਣ ਵੀ ਅਸੀਂ ਉਹਨਾਂ ਨੂੰ ਦੇਈ ਜਾਂਦੇ ਹਾਂ, ਅਸੀਂ ਸਾਰਿਆਂ ਨੂੰ ਫ੍ਰੀ ਵੰਡਦੇ ਹਾਂ। ਸਰਕਾਰ ਨੇ ਕਿਸੇ ਨੂੰ ਇੱਕ ਧੇਲੇ ਦੀ ਕੋਈ ਦਵਾਈ ਮੁਫਤ ਦਿੱਤੀ ਹੈ, ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਵੈਕਸੀਨੇਸ਼ਨ, ਸਰਕਾਰ ਕਹਿੰਦੀ ਅਸੀਂ ਕੈਂਪ ਲਵਾਏ ਤਾਂ ਇੰਜੈਕਸ਼ਨ ਲਗਵਾਉਣੀ, ਝੂਠ ਬੋਲਦੇ ਨੇ। ਅਸੀਂ ਜਾ ਕੇ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਵੈਕਸੀਨੇਸ਼ਨ ਵਾਸਤੇ ਆਓ ਭੇਜੋ ਟੀਮ, ਇੱਕ ਜੀ ਨਹੀਂ ਆਇਆ, ਸਾਡਾ ਕੈਂਪ ਚੱਲਦਾ, ਅਸੀਂ ਆਪਣੇ ਕੋਲੋਂ ਆਪਣੀ ਕੋਸਟ ਤੇ ਲਵਾ ਰਹੇ ਹਾਂ ਵੈਕਸੀਨੇਸ਼ਨ ਉਧਰ ਟਿਕਰੀ ਬਾਰਡਰ ਤੇ, ਇੱਥੋਂ ਜਾ ਕੇ ਬੰਦੇ ਲਵਾ ਕੇ ਆਏ ਆ, ਤੇ ਸਰਕਾਰ ਦੇ ਕਿੱਥੇ ਨੇ ਜੀ? ਸਰਕਾਰ ਬਿਆਨ ਦੇਣ ਤੱਕ ਸੀਮਤ ਹੈ, ਇੱਕ ਵੀ ਡਾਕਟਰ ਝੂਠ ਬੋਲਣ ਨੂੰ ਮੈਨੂੰ ਔਨ ਰਿਕਾਰਡ ਸਾਬਤ ਕਰ ਦੇਣ, ਮੈਂ ਇੱਥੋਂ ਤੇ ਆਪਣੇ ਘਰ ਜਾਣ ਨੂੰ ਤਿਆਰ ਹਾਂ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਅੰਦੋਲਨ ਦੇ ਦੌਰਾਨ ਪੰਜਾਬ ਦੇ ਜਿੰਨੇ ਵੀ ਕਿਸਾਨਾਂ ਦੀ ਡੈਥ ਹੋਈ ਹੈ, ਜਿਹੜੇ ਵੀ ਕਿਸਾਨ ਨਹੀਂ ਰਹੇ, ਉਹਨਾਂ ਦੇ ਪਰਿਵਾਰ ਦੇ ਇੱਕ ਜੀ ਨੂੰ ਉਹ ਸਰਕਾਰੀ ਨੌਕਰੀ ਦੇਣਗੇ ਜੇ ਸਰਕਾਰ ਬਣੀ, ਉਹਨਾਂ ਦੀ ਐਜੂਕੇਸ਼ਨ ਤੇ ਸਿਹਤ ਬੀਮਾ ਫ੍ਰੀ ਹੋਏਗਾ। ਚਲੋ ਚੰਗਾ, ਮੂੰਹ ਤਾਂ ਖੋਲਿਆ ਪਰ ਉਹ ਵਿਚਾਰਾ ਕਰੂਗਾ ਕੀ, ਹੁਣ ਤਾਂ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ ਉਹਨੂੰ, ਉਹਨੂੰ ਆਪਣੀ ਸਥਿਤੀ ਪਤਾ ਹੈ, ਉਹ ਕਹਿੰਦਾ ਕੋਈ ਨਹੀਂ ਵਾਅਦਾ ਹੀ ਹੈ ਕਰ ਲਓ, ਅਤੇ ਫਿਰ ਉਹਦੇ ਬਾਅਦ 5 ਸਾਲ ਅਗਲੀ ਵਾਰੀ ਤਾਂ ਦਾਅ ਲੱਗਣਾ ਨਹੀਂ, ਉਹਦੇ ਬਾਅਦ 5 ਸਾਲ ਬਾਅਦ ਜੇ ਕਿਸੇ ਨੇ ਪੁੱਛਣਾ ਨਹੀਂ ਭੁੱਲ ਜਾਣਗੇ। ਇਹ ਫਿਤਰਤ ਹੋ ਗਈ ਪੋਲੀਟੀਸ਼ੀਅਨ ਦੀ, ਐਵੇਂ ਹਵਾ ਛੱਡ ਦੇਣੀ ਹੈ ਕੋਈ ਗੱਲ, ਉਹਦੇ 'ਚ ਫਿਰ ਇੰਪਲੀਮੈਂਟ ਕੀ ਹੋਣਾ ਪਤਾ ਨਹੀਂ, ਵਕਤ ਦੱਸੂ। ਤੁਹਾਨੂੰ ਲੱਗਦਾ ਹੈ ਕਿ ਕਿਸਾਨ ਅੰਦੋਲਨ ਪੰਜਾਬ ਦੇ ਵਿਧਾਨ ਸਭਾ ਚੋਣਾਂ 'ਚ 2022 'ਚ ਗੇਮ ਚੇਂਜਰ ਹੋ ਸਕਦਾ ਹੈ? ਨਹੀਂ, ਹਾਲੇ ਇਸ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ, ਮੈਂ ਬੜੀ ਸਪਸ਼ਟ ਗੱਲ ਕਰਦਾ ਹਰ ਚੈਨਲ 'ਤੇ ਕਰਦਾ, ਸਰਕਾਰ ਦੀ ਇਹ ਲੋੜ ਹੈ ਅੰਦੋਲਨ ਨੂੰ ਬਦਨਾਮ ਕਰਨ ਲਈ, ਉਹ ਕਈ ਤਰ੍ਹਾਂ ਦੇ ਸ਼ੋਸ਼ੇ ਛੱਡਦੀ ਹੈ, ਪਰ ਅਸਲੀਅਤ ਇਹ ਹੈ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਮੇਰੇ ਕੋਲ ਜਦੋਂ ਵੀ ਕੋਈ ਮੇਰਾ ਸਾਥੀ ਆਉਂਦਾ ਹੈ ਤਾਂ ਇੱਕੋ ਗੱਲ ਹੁੰਦੀ ਹੈ ਵੀ ਅੰਦੋਲਨ ਸਾਡੀ ਟੌਪ ਪ੍ਰਾਇਰਟੀ ਹੈ, ਸਭ ਤੋਂ ਪਹਿਲਾਂ ਇਹਦੀਆਂ ਮੰਗਾਂ, ਉਹਦੇ ਬਾਅਦ ਕੁਛ ਹੋਰ, ਜਦੋਂ ਵਿਹਲੇ ਹੋਵਾਂਗੇ ਉਦੋਂ ਸੋਚਾਂਗੇ, ਅੱਜ ਇਹਦੇ 'ਤੇ ਕੋਈ ਧਿਆਨ ਨਾ ਕੇਂਦਰਿਤ ਕਰੋ। ਪਿੰਡਾਂ 'ਚ ਜੋ ਅੰਦੋਲਨ ਦਾ ਅਸਰ ਹੈ, ਇਹਦਾ ਅਸਰ ਪੋਲੀਟੀਕਲ ਤੌਰ 'ਤੇ ਪਏਗਾ ਕਿਸੇ ਨਾ ਕਿਸੇ ਪਾਰਟੀ 'ਤੇ? ਹਾਂ, ਪੋਲੀਟੀਕਲ ਤੌਰ 'ਤੇ ਪਏਗਾ, ਪਾਰਟੀਆਂ ਦੇ ਅੱਜ ਪੈਰ ਨਹੀਂ ਲੱਗ ਰਹੇ, ਉਹ ਨਹੀਂ ਕਦੇ, ਤੁਸੀਂ ਵੀ ਤਾਂ ਕਿੰਨੀ ਦੇਰ ਹੋ ਗਈ ਕੰਮ ਕਰਦਿਆਂ ਨੂੰ, ਅੱਜ ਤੱਕ ਸਾਲ ਪਹਿਲਾਂ ਇਲੈਕਸ਼ਨ ਕੰਪੇਨ ਮਗਦੀ ਦੇਖੀ ਹੈ ਕਦੇ, ਔਰ ਕਿਸੇ ਸਟੇਟ 'ਚ ਦੇਖੀ ਹੈ 2 ਕੁ ਮਹੀਨੇ ਪਹਿਲਾਂ ਚੱਲਦੇ ਹੁੰਦੇ? ਮੈਂ ਆਪ ਸੁਣਦਾ ਰਿਹਾ ਇਹਨਾਂ ਲੋਕਾਂ ਦੇ ਮੂੰਹੋਂ ਵੀ ਯਾਰ ਜੇ ਲੰਬਾ ਸਮਾਂ ਹੋ ਜਾਵੇ ਜਦ ਅਗਲੇ ਦਾ ਘਾਣ ਪੈ ਜਾਂਦਾ, ਖਰਚਾ ਬਹੁਤ ਹੁੰਦਾ, ਇਹ ਤਾਂ 2 ਕੁ ਮਹੀਨੇ ਪਹਿਲਾਂ ਹੀ ਹੋਣਾ ਚਾਹੀਦਾ ਕੰਮ, ਹੁਣ ਇਹ ਸਾਲ ਪਹਿਲਾਂ ਹੀ ਭੱਜ ਲਏ, ਕਿਉਂਕਿ ਕਿਸੇ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਵੀ ਮੇਰੇ ਪੈਰ ਲੱਗਣਗੇ। ਤੁਹਾਨੂੰ ਵਧੀਆ ਲੱਗਦਾ ਹੈ ਕਿ ਕਿਸੇ ਵੀ ਪਾਰਟੀ ਦੇ ਪੈਰ ਨਹੀਂ ਲੱਗ ਰਹੇ ਪੰਜਾਬ 'ਚ? ਚੰਗੀ ਗੱਲ ਹੈ। ਦੇਖੋ, ਮੈਨੂੰ ਵਧੀਆ ਲੱਗਦਾ ਵੀ ਲੋਕਾਂ 'ਚ ਅਵੇਅਰਨੈਸ ਆਈ ਹੈ, ਅਵੇਅਰਨੈਸ ਆਉਣੀ ਬਹੁਤ ਜ਼ਰੂਰੀ ਸੀ, ਇਸ ਅੰਦੋਲਨ ਨੇ ਬੜਾ ਕੁਛ ਸਿਖਾਤਾ ਲੋਕਾਂ ਨੂੰ, ਇਸ ਅੰਦੋਲਨ ਨੇ ਲੋਕਾਂ ਨੂੰ ਸਮਝਾਤਾ ਵੀ ਇਹ ਤੁਹਾਡੇ ਨਹੀਂ, ਇਹ ਵਪਾਰੀ ਨੇ, ਰਾਜਨੀਤੀ ਦੇ ਵਪਾਰੀ ਨੇ, ਇਹ ਤੁਹਾਡੇ ਨਹੀਂ ਬਣੇ, ਇਹਨਾਂ ਨੂੰ ਟਿਕਾਣੇ ਲਿਆਉਣਾ ਜ਼ਰੂਰੀ ਹੈ, ਲੋਕ ਇਹਨਾਂ ਦਾ ਵਿਰੋਧ ਕਰ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਮਮਤਾ ਬੈਨਰਜੀ ਨੂੰ ਤੁਹਾਡੇ ਬੰਗਾਲ 'ਚ ਜਾਣ ਦਾ ਵਿਧਾਨ ਸਭਾ ਚੋਣਾਂ 'ਚ ਫਾਇਦਾ ਹੋਇਆ? ਬਹੁਤ ਫਾਇਦਾ ਹੋਇਆ। ਕਿਵੇਂ? ਮਮਤਾ ਬੈਨਰਜੀ ਦੀ ਐਂਟੀ ਇਨਕੰਬੈਂਸੀ ਸੀ ਜਦੋਂ ਅਸੀਂ ਗਏ, ਸਾਡਾ ਉੱਥੇ ਕੋਈ ਇੰਨਾ ਕੇਡਰ ਨਹੀਂ ਸੀ ਵਧੀਆ, ਅਸੀਂ ਇਹਨਾਂ ਨੂੰ ਬੜਾ ਕਿਹਾ ਵੀ ਸਾਨੂੰ ਇਸ ਤਰ੍ਹਾਂ ਨਾ ਤੋਰੋ, ਪਰ ਅਫਸੋਸ ਹੈ ਅਸੀਂ ਅਖੀਰ 'ਚ ਕਹਿ ਕੇ ਗਏ ਵੀ ਤੁਹਾਨੂੰ ਵੋਟ ਦੀ ਚੋਟ ਹੀ ਸਮਝ ਪੈਂਦੀ ਹੈ, ਹੋਰ ਤੁਹਾਨੂੰ ਕੁਝ ਸਮਝ ਨਹੀਂ ਪੈਂਦਾ, ਇਸ ਕਰਕੇ ਅਸੀਂ ਚੋਟ ਕਰਨ ਜਾਵਾਂਗੇ। ਅਸੀਂ ਉੱਥੇ ਜਾ ਕੇ ਇੱਕ ਚਿੱਠੀ ਜਾਰੀ ਕੀਤੀ ਹੈ, ਜਿਹੜੇ ਕਿਸਾਨ ਇੱਥੇ ਬੈਠੇ ਨੇ ਉਹਨਾਂ ਵੱਲੋਂ ਚਿੱਠੀ ਸੀ, ਚਿੱਠੀ ਦੀ ਜਿਹੜੀ ਲੈਂਗੁਏਜ ਸੀ ਉਹ ਬਹੁਤ ਭਾਵਕ ਸੀ, ਅਸੀਂ ਬੰਗਲਾ 'ਚੋਂ ਚਿੱਠੀ ਜਿਹੜੀ ਸੀ ਛਪਵਾ ਕੇ ਉੱਥੇ ਲੋਕਾਂ 'ਚ ਵੰਡੀ, ਇੱਕ ਹਫ਼ਤੇ ਵਿੱਚ ਫਿਜ਼ਾ ਬਦਲ ਗਈ, ਲੋਕ ਭੁੱਲ ਗਏ ਐਂਟੀ ਇਨਕੰਬੈਂਸੀ, ਅਸੀਂ ਅਪੀਲ ਕੀਤੀ ਸੀ ਵੀ ਅਸੀਂ ਇੰਨੀ ਦੇਰ ਤੋਂ ਉੱਥੇ ਬੈਠੇ ਹਾਂ, ਇੰਨੇ ਤੁਹਾਡੇ ਭਰਾ ਉੱਥੇ ਸ਼ਹੀਦ ਹੋ ਗਏ, ਇਹਨਾਂ ਨੂੰ ਉਹਦੀ ਕੋਈ ਚਿੰਤਾ ਨਹੀਂ, ਇੱਥੇ ਵੋਟਾਂ ਕਰਕੇ ਪ੍ਰਧਾਨ ਮੰਤਰੀ ਰੋਜ਼ ਆ ਜਾਂਦਾ ਹੈ, ਹੋਮ ਮਿਨਿਸਟਰ ਰੋਜ਼ ਆ ਜਾਂਦਾ ਹੈ, ਇਹਨਾਂ ਨੂੰ ਇੱਕੋ ਚਿੰਤਾ ਕਿ ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਆਪਣੇ ਘਰ ਜਾ ਕੇ ਖੁਸ਼ੀ ਖੁਸ਼ੀ ਰਹੀਏ, ਕਿ ਸਾਨੂੰ ਉੱਥੇ ਹੀ ਬਿਠਾਈ ਰੱਖਣਾ, ਇਸ ਗੱਲ ਦਾ ਇੰਨਾ ਅਸਰ ਹੋਇਆ, ਇੱਕ ਹਫ਼ਤੇ ਦੇ ਬਾਅਦ ਫਿਜ਼ਾ ਬਦਲ ਗਈ। ਮਮਤਾ ਨੇ ਤੁਹਾਡਾ ਸ਼ੁਕਰੀਆ ਅਦਾ ਕੀਤਾ ਫਿਰ ਜਿੱਤਣ ਤੋਂ ਬਾਅਦ? ਉੱਥੋਂ ਹੀ ਕੀਤਾ, ਇੱਥੇ ਤਾਂ ਕੋਈ ਨਹੀਂ, ਇੱਥੇ ਤਾਂ ਕੋਈ ਨਹੀਂ ਆਇਆ, ਇੱਥੇ ਅਸੀਂ ਅਸਲ 'ਚ ਸਟੇਜ ਸ਼ੇਅਰ ਨਹੀਂ ਨਾ ਕਰਦੇ ਕਿਸੇ ਨਾਲ, ਪਰ ਉੱਥੋਂ ਕੀਤਾ ਉਹਨਾਂ ਨੇ, ਉੱਥੋਂ ਉਹਨੇ ਕੀਤਾ।
ਤੇ ਕਿਸਾਨ ਲੀਡਰਾਂ ਦੇ ਇਸ ਐਕਸਪੈਰੀਮੈਂਟ ਤੋਂ ਬਾਅਦ ਬਾਕੀ ਦੇਸ਼ 'ਚ ਜਾਂ ਜਿੱਥੇ ਜਿਹਨਾਂ ਸੂਬਿਆਂ 'ਚ ਹੁਣ ਚੋਣ ਆਉਣ ਵਾਲੀ ਹੈ ਉਹਨਾਂ 'ਚ ਕੈਂਪੇਨ ਕਰਨ ਦੇ ਹੌਸਲੇ ਬੁਲੰਦ ਹੋਏ? ਦੇਖੋ ਜੀ, ਅਸੀਂ ਇਹਨਾਂ ਨੂੰ ਹੁਣ ਫਿਰ ਵਾਰ ਵਾਰ ਇਹੀ ਸਮਝਾਉਂਦੇ ਹਾਂ ਵੀ ਸਾਨੂੰ ਇਸ ਰਸਤੇ ਨਾ ਤੋਰੋ। ਇਹ ਐਡਮਿਟਿਡ ਫੈਕਟ ਹੈ ਵੀ ਯੂਪੀ ਰਾਹੀਂ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਰਾਹ ਜਾਂਦਾ ਹੈ। ਜੇ ਨਾ ਹਟਣਗੇ ਫਿਰ ਅਸੀਂ ਜਾ ਕੇ ਯੂਪੀ 'ਚ ਵੀ ਇਹੀ ਕੰਮ ਕਰਾਂਗੇ ਜਿਹੜਾ ਅਸੀਂ ਉੱਥੇ। ਨਾ ਹਟਣਗੇ ਮਤਲਬ ਜੇ ਸਾਡੀ ਮੰਗਾਂ ਨਹੀਂ ਮੰਨਣਗੇ, ਜੇ ਪਿੱਛੇ ਨਹੀਂ ਮੁੜਨਗੇ, ਕਿਸਾਨ ਦੀ ਗੱਲ ਨਹੀਂ ਮੰਨਣਗੇ, ਸਾਡੇ ਕੋਲ ਹੋਰ ਹੈ ਕੀ? ਸਾਨੂੰ ਦੱਸੋ, ਵੀ ਆਰ ਏ ਫਾਈਟਿੰਗ ਫੋਰਸ, ਫਾਈਟਿੰਗ ਫੋਰਸ ਪੀਸਫੁਲੀ, ਸਾਡੇ ਕੋਲ ਪੀਸਫੁਲੀ ਲੜਾਈ ਲੜਨ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ। ਫਿਰ ਜਿਹੋ ਜਿਹੇ ਢੰਗ ਤਰੀਕੇ ਬਣਾਉਂਦੇ ਉਹੋ ਜਿਹੇ ਅਸੀਂ ਅਪਣਾਵਾਂਗੇ। ਇਹ ਵੋਟਾਂ ਮੰਗਣ ਜਾਣਗੇ, ਅਸੀਂ ਕਹਾਂਗੇ ਇਹਨਾਂ ਨੂੰ ਨਾ ਦਿਓ, ਹੋਰ ਜਿਹਨੂੰ ਮਰਜ਼ੀ ਦੇ ਦਿਓ। ਇਹੀ ਕਿਹਾ ਸੀ ਉੱਥੇ, ਉੱਥੇ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕੀਤਾ, ਅਸੀਂ ਕਿਹਾ ਸੀਗਾ ਇਹਨਾਂ ਨੂੰ ਨਾ ਵੋਟਾਂ, ਇਹਨਾਂ ਨੂੰ ਮਤਲਬ ਬੀਜੇਪੀ ਨੂੰ, ਬੀਜੇਪੀ ਨੂੰ ਵੋਟ ਨਾ ਦਿਓ, ਹੋਰ ਜਿਹਨੂੰ ਮਰਜ਼ੀ ਦੇ ਦਿਓ। ਇਹੀ ਉੱਥੇ ਕਾਲ ਸੀ, ਇੱਥੇ ਵੀ ਕਹਾਂਗੇ ਬੀਜੇਪੀ ਨੂੰ ਨਾ ਵੋਟ ਦਿਓ, ਜਿਹਨੂੰ ਮਰਜ਼ੀ ਦੇ ਦਿਓ। ਇਹ ਕਿਸਾਨ ਵਿਰੋਧੀ ਨੇ। ਹਲੇ ਯੂਪੀ ਜਾਣ ਦਾ ਜਾਂ ਪੰਜਾਬ ਜਾਣ ਦਾ ਫੈਸਲਾ ਹੋਇਆ? ਪੰਜਾਬ ਤਾਂ ਤੁਹਾਡਾ ਆਪਦਾ ਹੀ ਹੈ। ਨਹੀਂ, ਹਾਲੇ ਨਹੀਂ, ਪੰਜਾਬ 'ਚ ਤਾਂ ਇਹਨਾਂ ਦਾ ਕੁਛ ਨਹੀਂ, ਉੱਥੇ ਤਾਂ ਜਾਓ ਨਾ ਜਾਓ, ਉੱਥੇ ਤਾਂ ਯੂਪੀ ਦਾ ਫੈਸਲਾ ਹੋ ਗਿਆ ਨੇ। ਯੂਪੀ ਦਾ ਡਿਸਕਸ਼ਨ ਬਹੁਤ ਲੰਬੀ ਹੋ ਚੁੱਕੀ, ਫਾਈਨਲੀ ਅਸੀਂ ਹਾਲੇ ਉਹਨੂੰ ਕੀਤਾ ਨਹੀਂ ਫਾਈਨਲ। ਕਦੋਂ ਤੱਕ ਫਾਈਨਲ ਹੋ ਜਾਏਗਾ ਕਿ ਕਿਸਾਨ? ਨਹੀਂ, ਫਿਲਹਾਲ ਅਸੀਂ ਕਿਸਾਨਾਂ ਨੂੰ ਮੋਰਚੇ ਦੀ ਤਿਆਰੀ ਵਾਸਤੇ ਸਾਰੀ ਸਟੇਟ 'ਚ ਇਹ ਆਉਣ ਵਾਲੇ ਦਿਨਾਂ ਵਿੱਚ ਸ਼ੁਰੂ ਕਰਨ ਵਾਲੇ ਹਾਂ। ਮੇਰਾ ਖਿਆਲ ਆ ਪਾਰਲੀਮੈਂਟ ਸੈਸ਼ਨ ਤੋਂ ਬਾਅਦ ਅਸੀਂ ਇੱਕ ਵੱਡੀ ਕਾਨਫਰੰਸ ਨੈਸ਼ਨਲ ਲੈਵਲ ਦੀ ਯੂਪੀ ਦੇ ਵਿੱਚ ਕਰਾਂਗੇ, ਮੁਜ਼ੱਫਰਨਗਰ, 5 ਸਤੰਬਰ ਨੂੰ, ਇਹ ਤੈਅ ਹੋ ਗਿਆ। ਉਹਦੇ ਬਾਅਦ ਜੇ ਫਿਰ ਵੀ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਣਗੇ, ਦੈਨ ਵੀ ਵਿਲ ਪ੍ਰੋਸੀਡ। ਯਾਨੀ ਸਤੰਬਰ 'ਚ ਫੈਸਲਾ ਹੋ ਜਾਏਗਾ ਕਿ ਕਿਸਾਨ ਜਥੇਬੰਦੀਆਂ ਬੀਜੇਪੀ ਦੇ ਖਿਲਾਫ ਉੱਤਰ ਪ੍ਰਦੇਸ਼ ਦੇ ਚੋਣਾਂ 'ਚ ਕੈਂਪੇਨ ਕਰਨਗੀਆਂ ਜਾਂ ਨਹੀਂ ਕਰਨਗੀਆਂ। ਇਹ 5 ਸਤੰਬਰ ਤੋਂ ਬਾਅਦ 5 ਸਤੰਬਰ ਨੂੰ ਨੋਟਿਸ ਦੇਵਾਂਗੇ ਇਹਨਾਂ ਨੂੰ ਵੀ ਸਾਨੂੰ ਉਸੇ ਰਾਹ ਤੋਰਨਾ, ਦੇਖ ਲਓ ਅਸੀਂ ਤਿਆਰ ਹਾਂ, ਨਹੀਂ ਸਾਡੀ ਗੱਲ ਮੰਨੋ, ਸਾਨੂੰ ਘਰਾਂ ਨੂੰ ਭੇਜੋ। ਜੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਫਿਰ ਕੰਪੇਨ ਕਰੋ, ਫਿਰ ਕੰਪੇਨ ਹੋਏਗੀ। ਇੱਕ ਪਾਰਟੀ ਦੇ ਖਿਲਾਫ ਹੋਏਗਾ? ਬੀਜੇਪੀ ਦੇ ਖਿਲਾਫ ਹੋਏਗਾ, ਵੋਟ ਜਿਹਨੂੰ ਮਰਜ਼ੀ ਪਾਉਣ ਲੋਕ, ਸਾਨੂੰ ਉਹਦੇ ਨਾਲ ਕੋਈ ਗਰਜ਼ ਨਹੀਂ। ਬੀਜੇਪੀ ਨੂੰ ਹਰਾਉਣ ਦਾ ਕੰਪੇਨ ਚੱਲੇਗੀ। ਅਤੇ ਪੰਜਾਬ? ਪੰਜਾਬ 'ਚ ਤਾਂ ਬੀਜੇਪੀ ਹੈ ਹੀ ਨਹੀਂ। ਫਿਰ ਉੱਥੇ ਬਾਕੀ ਲੀਡਰਾਂ ਦਾ ਵਿਰੋਧ ਕਿਉਂ ਕਰ ਰਹੇ ਹੋ ਜੇ ਬੀਜੇਪੀ ਉੱਥੇ ਨਹੀਂ? ਨਹੀਂ, ਅਸੀਂ ਤਾਂ ਕਾਂਗਰਸ ਵਾਲਿਆਂ ਦਾ ਵੀ ਹੋਣ ਲੱਗ ਗਿਆ। ਨਹੀਂ, ਅਸੀਂ ਤਾਂ ਉੱਥੇ ਦੇਖੋ ਪਾਲਸੀ ਦੇ ਤੌਰ 'ਤੇ ਅਸੀਂ ਬੀਜੇਪੀ ਦੇ ਵਿਰੋਧ ਦਾ ਫੈਸਲਾ ਕੀਤਾ ਹੋਇਆ ਪੰਜਾਬ 'ਚ ਵੀ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਐਡੀ ਖੰਡਾਰਾ ਨਾ ਪਾਓ ਲੜਾਈ ਦੇ ਵਿੱਚ, ਹਰ ਇੱਕ ਪਾਰਟੀ ਨੂੰ ਘੇਰਨ ਦਾ ਸਾਡਾ ਕੋਈ ਫੈਸਲਾ ਨਹੀਂ। ਉਹ ਤਾਂ ਲੋਕਾਂ ਵਿੱਚ ਗੁੱਸਾ ਇੰਨਾ। ਅੱਛਾ, ਇਹਨਾਂ ਨੂੰ ਵੀ ਕੋਈ ਸੰਗਿਆ ਨਹੀਂ ਵੀ ਕਿਸਾਨ ਬੈਠਾ ਇੱਥੇ ਧਰਨੇ 'ਤੇ, ਤੁਹਾਨੂੰ ਵੋਟਾਂ ਦੀ ਪਈ, ਉਹਨਾਂ ਨੂੰ ਜਾ ਜਾ ਕੇ ਛੇੜ ਦਿਓ। ਆ 15 ਦਿਨ ਪਹਿਲਾਂ ਮਨੀਸ਼ ਤਿਵਾਰੀ ਗਏ ਸੀ ਨਵਾਂ ਸ਼ਹਿਰ, ਉਹਨਾਂ ਨੂੰ ਘੇਰ ਲਿਆ ਗੱਡੀ ਭਜਾਉਣੀ। ਕਈਆਂ ਨੂੰ ਰੋਜ਼ ਘੇਰੀ ਜਾਂਦੇ ਨੇ ਲੋਕ, ਆਪ ਮੁਹਾਰੇ ਹੋਏ ਆ, ਆਪ ਮੁਹਾਰੇ ਲੋਕ ਘੇਰ ਰਹੇ ਆ। ਇਹ ਤੋਂ ਇਹਨਾਂ ਨੂੰ ਸਮਝਣਾ ਚਾਹੀਦਾ ਲੋਕਾਂ 'ਚ ਗੁੱਸਾ ਕਿੰਨਾ। ਜਦ ਤੱਕ ਇਹਨਾਂ ਨੂੰ ਦੇਖੋ, ਅਸੀਂ ਹੁਣ ਜਿਹੜਾ ਤੁਸੀਂ ਪਹਿਲੀ ਵਾਰੀ ਸੁਣੋਗੇ ਮੇਰੇ ਮੂੰਹ ਇਹ ਸ਼ਬਦ, ਕਿਸੇ ਨੇ ਹਾਲੇ ਇਹ ਗੱਲ ਕਹੀ ਨਹੀਂ, ਅਸੀਂ ਇੱਕ ਫੈਸਲਾ ਕਰ ਲਿਆ। ਅਸੀਂ ਪਾਰਟੀਆਂ ਵਿਪ ਜਾਰੀ ਕਰਦੀਆਂ ਪਾਰਲੀਮੈਂਟ ਦੇ ਵਿੱਚ, ਅਸੀਂ ਪਬਲਿਕ ਵਿਪ ਜਾਰੀ ਕਰਨ ਲੱਗੇ ਹਾਂ 17 ਤਰੀਕ ਨੂੰ। ਜਿੰਨੇ ਅਪੋਜੀਸ਼ਨ ਦੇ MPs ਨੇ ਰਾਜ ਸਭਾ ਅਤੇ ਲੋਕ ਸਭਾ ਦੇ, ਉਹਨਾਂ ਨੂੰ ਪਬਲਿਕ ਵਿਪ ਜਾਰੀ ਕਰਾਂਗੇ ਵੀ ਤੁਹਾਡੇ ਵੋਟਰਾਂ ਵੱਲੋਂ ਤੁਹਾਨੂੰ ਹਦਾਇਤ ਹੈ ਪਾਰਲੀਮੈਂਟ ਵਿੱਚ ਜਾ ਕੇ ਸਿਰਫ ਅਤੇ ਸਿਰਫ ਕਿਸਾਨ ਮੋਰਚੇ ਵਾਸਤੇ ਲੜੋ, ਇਹਦੇ ਲਈ ਉਹ ਟਾਈਮ ਦੇਣਾ ਹੈ। ਜੇ ਤੁਹਾਨੂੰ ਉੱਥੇ ਵਿਰੋਧ ਦੇ ਬਾਵਜੂਦ ਵਾਕਆਊਟ ਨਹੀਂ ਕਰਨਾ, ਵਾਕਆਊਟ ਇੱਕ ਤਰ੍ਹਾਂ ਦਾ ਸਰਕਾਰ ਚਲਾਉਣ ਵਾਲਿਆਂ ਨੂੰ ਤੁਸੀਂ ਸਮਾਂ ਦਿੰਦੇ ਹੋ ਵੀ ਲਓ ਅਸੀਂ ਹੁਣ ਚੱਲੇ, ਤੁਸੀਂ ਪਿੱਛੋਂ ਆਪਣੀ ਖੁੱਲ੍ਹ ਖੇਡ ਕਰ ਲਓ, ਜੋ ਪਾਸ ਕਰਨਾ ਕਰ ਲਓ। ਇਹ ਨਹੀਂ, ਜੇ ਤੁਹਾਨੂੰ ਜ਼ਬਰਦਸਤੀ ਮਾਰਸ਼ਲ ਬਾਹਰ ਸੁੱਟਦਾ ਫਿਰ ਅੰਦਰ ਜਾਓਗੇ, ਜੇ ਤੁਹਾਨੂੰ ਸਪੀਕਰ ਸਸਪੈਂਡ ਕਰ ਦਿੰਦਾ ਫਿਰ ਵੀ ਪਰਵਾਹ ਨਹੀਂ, ਫਿਰ ਵੀ ਅੰਦਰ ਜਾਓਗੇ। ਹਾਊਸ ਉਦੋਂ ਤੱਕ ਨਹੀਂ ਚੱਲਣ ਦੇਣਾ ਜਦੋਂ ਤੱਕ ਕਿਸਾਨ ਮੰਗਾਂ ਮੰਨਣ ਵਾਸਤੇ ਸਰਕਾਰ ਤਿਆਰ ਨਹੀਂ ਹੁੰਦੀ। ਇਹਦੇ ਲਈ ਅਸੀਂ ਪਬਲਿਕ ਵਿਪ ਜਾਰੀ ਕਰ ਰਹੇ ਹਾਂ 17 ਤਰੀਕ ਨੂੰ। ਜੇ ਤੁਹਾਡੇ ਦੇ ਮਤੇ 'ਤੇ ਗੈਰ ਬੀਜੇਪੀ ਪਾਰਟੀਆਂ ਦੇ MPA ਨਹੀਂ ਕਰਦੇ ਫਿਰ? ਉਹਨਾਂ ਦਾ ਤਾਂ ਵਿਰੋਧ ਕਰ ਰਹੇ ਹਾਂ ਅਸੀਂ, ਉਹਨਾਂ ਨੂੰ ਨਹੀਂ ਅਸੀਂ ਵਿਪ ਜਾਰੀ ਕਰ ਰਹੇ। ਨਹੀਂ, ਅਸੀਂ ਗੈਰ ਬੀਜੇਪੀ ਗੈਰ, ਜੇ ਨਹੀਂ ਤਾਂ ਫਿਰ ਉਹਨਾਂ ਨੂੰ ਇਹ ਹੈ ਵੀ ਜੇ ਤੁਸੀਂ ਨਹੀਂ ਕਰੋਗੇ ਇੱਦਾਂ ਤਾਂ ਫਿਰ ਤੁਹਾਡਾ ਵਿਰੋਧ ਦਾ ਵੀ ਐਲਾਨ ਕਰਦਾ। ਯਾਨੀ ਮੈਂ ਇਹ ਗੱਲ ਸਮਝ ਗਿਆ ਹੁਣ ਕਿ ਇਸ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਤੋਂ ਬਾਅਦ ਜੇ ਤੁਹਾਡੇ ਨਾਲ ਬਾਕੀ ਪਾਰਟੀਆਂ ਦੇ MP ਨਹੀਂ ਖੜੇ ਲੋਕ ਸਭਾ 'ਚ, ਤੇ ਤੁਸੀਂ ਉਹਨਾਂ ਦਾ ਵੀ ਵਿਰੋਧ ਕਰੋ? ਉਹਨਾਂ ਦਾ ਵਿਰੋਧ ਕਰਾਂਗੇ, ਪਾਰਟੀ ਕੋਈ ਵੀ ਹੋਵੇ, ਕੋਈ ਹੋਵੇ। ਇਹ ਤਾਂ ਅਸੀਂ ਵਿਪ ਦੇ ਵਿੱਚ ਲਿਖ ਰਹੇ ਹਾਂ ਉਹਨਾਂ ਨੂੰ। ਯਾਨੀ ਬਾਕੀ ਬੀਜੇਪੀ ਦੇ ਨਾਲ ਨਾਲ ਬਾਕੀ ਪਾਰਟੀਆਂ ਲਈ ਵੀ ਚੈਲੰਜ ਵੱਧ ਰਿਹਾ? ਹਾਂ, ਵੱਧ ਰਿਹਾ ਉਹਨਾਂ ਲਈ। ਫਿਰ ਤਾਂ ਬੀਜੇਪੀ ਨੂੰ ਚੰਗਾ ਹੋ ਜਾਏਗਾ ਵੀ ਜੋ ਸਾਡੇ ਨਾਲ ਟ੍ਰੀਟ ਹੋ ਰਿਹਾ ਉਹੀ ਬਾਕੀ ਪਾਰਟੀ। ਹੁਣ ਦਿਓ ਜੀ, ਦੇਸ਼ ਵਿੱਚ ਇੱਕ ਨਵੀਂ ਤਬਦੀਲੀ ਆਏਗੀ। ਦੇਖੋ ਜੋਗਿੰਦਰ ਜੀ, ਤੁਸੀਂ ਦੇਸ਼ ਦੀ ਸਥਿਤੀ ਨੂੰ ਸਮਝੋ। ਆਮ ਆਦਮੀ ਦੀ ਕਿਤੇ ਕੋਈ ਸੁਣਵਾਈ ਨਹੀਂ,
एक वक्रा वक्री क्लास बन गई जिहड़े पोलीटिकल परिवार ने उन्हां दे विचों एम पी की इलैक्शन लड़नगे उन्हां दे विचों एम एल ए की लड़नगे उही मंत्री उही मुख्यमंत्री उही प्रधानमंत्री बनणगे नवें बंदे नूं पैर धरन नूं थां नहीं इस तरह के सिस्टम विच लोकां नाल कदी इंसाफ नहीं। तुहानूं लगदा है कि 75 साल दे इज्जे मजबूत तंत्र नूं किसान जथेबंदियां बदल देणगियां? नहीं बदल देणगियां दा मतलब ये नहीं भी जथेबंदियां आउणगियां। हाँ ये लगता है भी जिस पासे नूं सारे देश विच शुरू हो गया विरोध पोलीटिकल लोक इत्थे पंजाब दा ना देखो बाहरला भी तुसीं कितें पता करो अपने चैनल वालों तो भी दूजियां साउथ दियां स्टेटां च की हो रहा उत्थे भी इसे तरह विरोध शुरू हो गया पॉलिटिशन दा। तुसीं कहा कि पंजाबी जिहड़े हैं हमेशा मोहरी बने हैं इतिहास तो लैके हुण तक। हरियाणा दा एक सिख यह भी कह रहा है गुरनाम सिंह चड़ूनी कि किसान हुण अपनी सरकार बनाउण ते तुसी इस गल तो क्यों डिफर करते हो? तुसी कहंदे हो कि असी पॉलिटिकल सिस्टम च नहीं आउणा हले लेकिन वो बार बार ये गल कहंदे हैं तुहाडे संयुक्त मोर्चा का हिस्सा है दो दिन पहला दी उन्हां दी स्टेटमेंट है कि किसान हुण अपनी सरकार बना। मैं की कहां गुरनाम सिंह नूं मैं खिच खिच के लिजांदा रहा भी आके सिखा कानूनां बारे की है लड़ाई है 5 जून तो नहीं शुरू हुई ये 2017 शुरू हो गई सी जदों मैं पहली बारी नीति आयोग की मीटिंग च गया सी उहदे बाद इहनूं स्टडी करदा रहा फिर कदे कॉन्फ्रेंस कदे धरने हौली हौली सारे इकट्ठे होए मैं इहनूं इत्थों हरियाणे चों फड़ के लिजांदा सी भी आ उह जदों पोलीटिकल पार्टियां दी सारियां दी मीटिंग कीती है 17 फरवरी 2020 च ते इहनूं भले मानस नूं लिजा लिजा के लीडर बनाया इहनूं ते हुण इह बचगाना सोच है जिहड़ा कल्ला ही एक बंदा बाकी 32 दे 32 पंजाब दे जिहड़े ने उह इकमुठ ने कोई इहदी सोच नाल सहमत नहीं इह इहने इक अद्धी इलैक्शन लई लड़ इहनूं लगदा वी पता नहीं हुण मैं चीफ मिनिस्टर बण जूं तो एवें हवा चुड़दा फिरदा फूक जी निकल जू थोड़ी जी देर च कोई नहीं जदों कोई साथ नहीं देता इतफाक नहीं रखते उन्हां दी स्टेटमेंट साडियां 32 दियां 32 जथेबंदियां इक मुठ ने उहदे नाल कोई इतफाक नहीं पर उह संयुक्त मोर्चा दा हिस्सा है तुसीं उहनां नूं क्यों नहीं रोकदे? नहीं उह कि आउट ऑफ कंट्रोल हो गया उहदे बाद मीटिंग हुण आउणी उहदे विच होऊगा बल्कि ईवन हरियाणा दे लोक इहदा विरोध करदे ने इस गल ते तुसीं असल विच इह गल कह के उहने भाजपा वालियां नूं इक टूल दे दित्ता साडे खिलाफ प्रचार करन नूं ਸੁਰਜੀਤ ਫੂਲ ਨੂੰ ਕੀਤਾ ਸੀ ਨਹੀਂ ਜਦੋਂ ਇਹ ਮਿਲ ਕੇ ਆਏ ਆ ਜਸਵੀਰ ਸਿੰਘ ਡਿੰਪਾ ਨੂੰ ਮਿਲ ਕੇ ਆਏ ਆ ਰਵਨੀਤ ਬਿੱਟੂ ਨੂੰ ਮਿਲ ਕੇ ਆਏ ਆ ਸੁਖਪਾਲ ਖਹਿਰਾ ਨੂੰ ਮਿਲ ਕੇ ਆਏ ਆ ਉਦੋਂ ਮਾਫੀ ਮੰਗ ਰਹੀ ਸੀ ਸਸਪੈਂਡ ਨਹੀਂ ਸੀ ਕੀਤਾ ਇਹਨੂੰ ਇਹ ਤੁਹਾਨੂੰ ਗਲਤ ਫਹਿਮੀ ਹੈ ਸਸਪੈਂਡ ਹਾਲੇ ਤੇ ਨਹੀਂ ਕੀਤਾ ਕੱਲ ਜੇ ਨਾ ਹੀ ਹਟਿਆ ਕੱਲ ਨੂੰ ਹੋ ਸਕਦਾ ਹੈ ਪਰ ਹਾਲੇ ਇਹਨੂੰ ਇਹਦੇ ਖਿਲਾਫ ਇਦਾਂ ਦੀ ਕਾਰਵਾਈ ਅਸੀਂ ਸਾਡਾ ਕੰਸਟੀਚੂਐਂਟ ਹੈ ਅਸੀਂ ਬੈਠ ਕੇ ਸਮਝਾਉਣ ਦੀ ਗੱਲ ਕਰ ਰਹੇ ਹਾਂ ਹਾਲੇ ਉਹਨੂੰ ਤੇ ਸਮਝ ਹੀ ਨਹੀਂ ਰਹੇ 7 ਮਹੀਨੇ ਹੋ ਗਏ ਜੇ ਨਹੀਂ ਸਮਝੂਗਾ ਤਾਂ ਫਿਰ ਉਹਦੀ ਇੱਛਾ ਜੀ ਫਿਰ ਅੰਦੋਲਨ ਦਾ ਹਿੱਸਾ ਨਹੀਂ ਰਹੂਗਾ ਅਸੀਂ ਤਾਂ ਪੀਸਫੁਲੀ ਅੰਦੋਲਨ ਚਲਾਉਣਾ ਆਪਣੇ ਨਿਸ਼ਾਨੇ ਦੀ ਪੂਰਤੀ ਲਈ ਸਾਡਾ ਇੱਕ ਸੈੱਟ ਗੋਲ ਹੈ ਤੇ ਤੁਸੀਂ ਇਹਨਾਂ ਨੂੰ ਆਪਣੇ ਪੋਲੀਟੀਕਲ ਵਿੰਗ ਦਾ ਇੰਚਾਰਜ ਹੀ ਬਣਾ ਦਿਓ ਬਣਾ ਲਓ ਇੱਕ ਪੋਲੀਟੀਕਲ ਵਿੰਗ ਜੇ ਇਹਨਾਂ ਦੀ ਇੰਨੀ ਐਸਪੀਰੇਸ਼ਨਸ ਹੈਗੀਆਂ ਨਹੀਂ ਅਸੀਂ ਇਦਾਂ ਕਹੇ ਤੇ ਉਹਦੇ ਕਹਿਣ ਤੇ ਅਸੀਂ ਪੋਲੀਟੀਕਲ ਵਿੰਗ ਕੈਸ਼ ਕਰਨ ਦੇ ਦੀ ਉਹਨੂੰ ਸਥਿਤੀ ਨੂੰ ਮੋਰਚਾ ਮੋਰਚਾ ਹੈ ਆਰਥਿਕ ਮੰਗਾਂ ਤੇ ਹੈ ਆਰਥਿਕ ਮੰਗਾਂ ਤੇ ਹੀ ਰਹੇਗਾ ਜੇ ਕੱਲ ਨੂੰ ਮੰਨ ਲਓ ਚਾਹੇ ਰਾਕੇਸ਼ ਟਿਕੈਤ ਹੋਣੀ ਹੈ ਉਹ ਵੀ ਵੈਸੇ ਤਾਂ ਮਨਾ ਕਰਦੇ ਹੈ ਇਲੈਕਸ਼ਨ ਤੇ ਉਹ ਵੀ ਲੜ ਚੁੱਕੇ ਹੈ ਜਾਂ ਗੁਰਨਾਮ ਸਿੰਘ ਚੜੂਣੀ ਹੈ ਇਹ ਵੀ ਇਲੈਕਸ਼ਨ ਲੜ ਚੁੱਕੇ ਹੈ ਅਗਰ ਇਹ ਇਲੈਕਸ਼ਨ 'ਚ ਜਾਣ ਦੀ ਗੱਲ ਕਰਦੇ ਹੈ ਤਾਂ ਕਿਆ ਫਿਰ ਇਹਨਾਂ ਨੂੰ ਤੁਸੀਂ ਅੰਦੋਲਨ ਦਾ ਹਿੱਸਾ ਮੰਨੋਗੇ ਅੱਜ ਦੀ ਡੇਟ ਵਿੱਚ ਨਹੀਂ ਅੱਜ ਦੀ ਡੇਟ ਵਿੱਚ ਹਾਲੇ ਕੋਈ ਇੱਦਾਂ ਦਾ ਫੈਸਲਾ ਹੋਇਆ ਨਹੀਂ ਅਤੇ ਜਦੋਂ ਫੈਸਲਾ ਹੋਊਗਾ ਉਦੋਂ ਦੇਖਾਂਗੇ ਹਾਲੇ ਤਾਂ ਸਾਰਿਆਂ ਦਾ ਇੱਕੋ ਗੱਲ ਹੈ ਧਿਆਨ ਅੰਦੋਲਨ ਦੇ ਉੱਤੇ ਕੇਂਦਰਿਤ ਹੈ ਅਸੀਂ ਸਮਝਦੇ ਹਾਂ ਵੀ ਜੇ ਅੰਦੋਲਨ ਜਿੱਤਿਆ ਗਿਆ ਫਿਰ ਤਾਂ ਤੁਸੀਂ ਕੁਛ ਵੀ ਕਰ ਲਿਓ ਜੇ ਹਾਰ ਗਏ ਆਹ ਕੇ ਐਮ ਪੀ ਨਹੀਂ ਲੰਘਣ ਦੇਣਾ ਲੋਕਾਂ ਨੇ ਕੁੱਟਣਗੇ ਇਹ ਵੀ ਸਾਨੂੰ ਪਤਾ ਹੋਣਾ ਤੁਸੀਂ ਵੀ ਮਜਬੂਰ ਹੋ ਹੁਣ ਨਹੀਂ ਮਜਬੂਰ ਨਹੀਂ ਰਿਐਲਿਟੀ ਸਮਝਦੇ ਹਾਂ ਗਰਾਊਂਡ ਰਿਐਲਿਟੀ ਸਮਝਦੇ ਹਾਂ ਕਿ ਇਸ ਲੜਾਈ ਵਿੱਚ ਜਿਹੜੇ ਲੋਕ ਨਾਲ ਜੁੜੇ ਹੈ ਹੁਣ ਉਹ ਲੜਾਈ ਨੂੰ ਜਿੱਤੇ ਬਗੈਰ ਤੁਹਾਨੂੰ ਵਾਪਸ ਨਹੀਂ ਜਾਣ ਦੇਣਗੇ ਨਹੀਂ ਕੋਈ ਵੀ ਨਹੀਂ ਚਾਹੁੰਦਾ ਵਾਪਸ ਜਾਣਾ ਇਹ ਇੱਦਾਂ ਹਵਾ ਚ ਉੱਡਣਾ ਠੀਕ ਨਹੀਂ ਹੁੰਦਾ ਅੰਦੋਲਨ ਵਿੱਚ ਬਹੁਤ ਕੁਛ ਹੁੰਦਾ ਜੇ ਅੰਦੋਲਨ 'ਚ ਇੰਨਾ ਅੱਜ ਭਰਪੂਰ ਸਹਿਯੋਗ ਮਿਲਦਾ ਲੋਕਾਂ ਦਾ ਇਹ ਤੋਂ ਇਹ ਨਹੀਂ ਮਾਨੇ ਕੱਢ ਲੈਣੇ ਚਾਹੀਦੇ ਬਈ ਰਾਜੇਵਾਲ ਸਭ ਕੁਝ ਹੋ ਗਿਆ ਕੁਛ ਨਹੀਂ ਰਾਜੇਵਾਲ ਦੀ ਔਕਾਤ ਕੁਛ ਨਹੀਂ ਲੋਕ ਨੇ ਲੋਕਾਂ ਦੀ ਔਕਾਤ ਹੈ ਇਸ ਕਰਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਟਿਕਾਣੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਲੀਡਰ ਨੇ ਜੇ ਕਿਸੇ ਨੇ ਅੱਗੇ ਵਧਣਾ ਤਾਂ ਉਹ ਹਵਾ 'ਚ ਨਹੀਂ ਉੱਡਣਾ ਚਾਹੀਦਾ ਉਹਨੂੰ ਲੇਕਿਨ ਪੰਜਾਬ 'ਚ ਇਹ ਵੀ ਬੜੀ ਚਰਚਾ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਕਿ ਬਲਬੀਰ ਸਿੰਘ ਰਾਜੇਵਾਲ ਨੂੰ ਆਮ ਆਦਮੀ ਪਾਰਟੀ ਆਪਣਾ ਸੀ ਐਮ ਦਾ ਚਿਹਰਾ ਬਣਾਉਣ ਦੀ ਤਿਆਰੀ 'ਚ ਮੈਂ ਬੜੀ ਵਾਰੀ ਕਹਿ ਚੁੱਕਾ
ਹੁਣ ਤੁਸੀਂ ਵੀ ਉਹੀ ਸਵਾਲ ਕਰ ਦਿੱਤਾ ਵੀ ਮੈਂ ਇੱਕ ਸਾਲ ਤੋਂ ਆਮ ਆਦਮੀ ਪਾਰਟੀ ਦਾ ਕੋਈ ਮੈਨੂੰ ਸਾਬਤ ਕਰ ਦੇ ਛੋਟੇ ਤੋਂ ਵੱਡੇ ਵਰਕਰ ਤੱਕ ਕਿਸੇ ਨੂੰ ਕਦੀ ਮਿਲਿਆ ਹੋਵਾਂ। ਮੈਂ ਤਾਂ ਇੱਥੇ ਬੈਠਾ 7 ਮਹੀਨੇ ਤੋਂ ਮੈਂ ਕਿਹੜੇ ਵੇਲੇ ਉਹਨਾਂ ਨੂੰ ਮੈਨੂੰ ਚਿਹਰਾ ਡਿਕਲੇਅਰ ਕਰਤਾ ਕੋਈ ਆਪਣੇ ਆਪ ਕੁਝ ਕਰਦਾ ਕਰੀ ਜਾਏ। ਲੇਕਿਨ ਸੀਐਮ ਦਾ ਚਿਹਰਾ ਡਿਕਲੇਅਰ ਕਰਨ ਲਈ ਮਿਲਣਾ ਜ਼ਰੂਰੀ ਨਹੀਂ ਹੁੰਦਾ, ਆਮ ਆਦਮੀ ਪਾਰਟੀ ਦੇ ਲੀਡਰ ਜਾਂ ਆਮ ਆਦਮੀ ਪਾਰਟੀ ਦੇ ਲੋਕ ਆਉਂਦੇ ਹੀ ਰਹੇ ਤੁਹਾਡੇ ਅੰਦੋਲਨ 'ਚ। ਮੇਰੀ ਨਾ ਮੇਰੀ ਕੰਸੈਂਟ ਤੋਂ ਬਗੈਰ ਕੇਜਰੀਵਾਲ ਆਪ ਆਉਂਦੇ ਰਹੇ। ਵੈਨ ਆਈ ਡੋਂਟ ਐਗਰੀ ਕੂ ਦੇ ਆਰ, ਜਦੋਂ ਮੈਂ ਤਾਂ ਸਹਿਮਤ ਨਹੀਂ, ਉਹ ਕੌਣ ਨੇ ਜੀ? ਲੇਕਿਨ ਤੁਸੀਂ ਕਿਉਂ ਸਹਿਮਤ ਨਹੀਂ? ਜੇ ਤੁਹਾਨੂੰ ਲੱਗਦਾ ਬਦਲਾਵ ਨਹੀਂ ਹੋ ਰਿਹਾ, ਤੁਸੀਂ ਬਣ ਜਾਓ ਨਾ ਸੀਐਮ ਦਾ ਚਿਹਰਾ। 51 ਸਾਲ ਹੋ ਗਏ ਮੈਂ ਸਭ ਤੋਂ ਪੁਰਾਣਾ, ਜਿੰਨੇ ਜਾਣਦਾ ਜਿੰਨੇ ਇੱਥੇ ਲੀਡਰ ਨੇ ਸਭ ਤੋਂ ਪੁਰਾਣਾ। ਨਹੀਂ ਪਰ ਜੇ ਬਦਲਾਵ ਲਾਣਾ ਹੈ 51 ਸਾਲ ਬਾਅਦ 51 ਸਾਲਾਂ ਦੇ ਵਿੱਚ ਕੁਰਸੀ ਦੀ ਰਾਜਨੀਤੀ ਕੀਤੀ ਨਹੀਂ ਕਦੇ। ਮੈਂ ਜਾਣਦਾ ਰਾਜੇਵਾਲ ਸਾਹਿਬ, ਮੈਨੂੰ ਲੱਗਦਾ ਮੈਨੂੰ ਸ਼ਾਇਦ ਅਕਾਲ ਪੁਰਖ ਨੇ ਬਣਾਇਆ ਵੀ ਨਹੀਂ ਇਹਦੇ ਲਈ। ਬਲਵੀਰ ਸਿੰਘ ਰਾਜੇਵਾਲ ਸਕੂਲ ਵਧੀਆ ਚਲਾ ਸਕਦੇ ਆ, ਬਲਵੀਰ ਸਿੰਘ ਰਾਜੇਵਾਲ ਕਾਲਜ ਵਧੀਆ ਚਲਵਾ ਸਕਦੇ ਆ, ਤੇ ਕਿਉਂ ਲੱਗਦਾ ਬਲਵੀਰ ਸਿੰਘ ਰਾਜੇਵਾਲ ਨੂੰ ਕਿ ਕੋਈ ਸੀਐਮ ਦਾ ਚਿਹਰਾ ਬਣਾਏ ਤੇ ਉਹ ਸਰਕਾਰ ਠੀਕ ਨਹੀਂ ਚਲਾ ਸਕਦੇ? ਨਹੀਂ ਹਲੇ ਮਨ ਨਹੀਂ ਬਣਿਆ। ਕੋਈ ਖਾਸ ਵਜ੍ਹਾ? ਵਜ੍ਹਾ ਸਾਰੀ ਉਮਰ ਜਿਹੜੇ ਕੰਮ ਕਰਨ ਦੀ ਆਦਤ ਪੈ ਜੇ ਉਹੀ ਕਰੀ ਜਾਂਦੇ ਆ। ਤੇ ਇਹ ਆਮ ਆਦਮੀ ਪਾਰਟੀ ਵਾਲਾ ਇਹ ਫੋਕਾ ਪ੍ਰਚਾਰ ਹੈ? ਨਹੀਂ ਗਲਤ, ਬਿਲਕੁਲ ਗਲਤ, ਬੇਸਿਕਲੀ ਗਲਤ। ਔਰ ਮੈਨੂੰ ਇਹ ਲੱਗਦਾ ਵੀ ਭਾਜਪਾ ਦੇ ਆਈਟੀ ਸੈੱਲ ਨੇ ਸੋਚਾ ਛੱਡਿਆ ਇਹਦੇ ਪਿੱਛੇ, ਇਦੋਂ ਵੱਧ ਕੁਛ ਨਹੀਂ, ਤਾਂ ਕਿ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਇਹਨੂੰ ਇੱਕ ਪ੍ਰਚਾਰ ਦੇ ਤੌਰ ਤੇ ਲੈ ਲਿਆ। ਪਰ ਜੇ ਤੁਹਾਨੂੰ ਕੇਜਰੀਵਾਲ ਆਫਰ ਦੇਣ ਤਾਂ ਤੁਸੀਂ ਸਵੀਕਾਰ ਕਰੋਗੇ? ਨਹੀਂ ਹਰੇ ਕੋਈ ਗੱਲ ਹੀ ਨਹੀਂ ਕਿਤੇ ਗੱਲ, ਆਫਰ ਦੇਣ ਤਾਂ ਦੂਰ ਕਦੇ ਮਿਲੇ ਨਾ ਗਿਲੇ ਨਾ, ਐਂ ਫੇਸ ਟੂ ਫੇਸ ਕਦੇ ਨਹੀਂ ਬੈਠੇ। ਇੱਕ ਵਾਰੀ ਸਟੇਜ ਤੇ ਸਪੋਰਟ ਕਰਨ ਗਏ ਆ, ਉਹਦੇ ਬਾਅਦ ਕਦੇ ਨਹੀਂ ਮਿਲੇ, ਉਹ ਵੀ 2007। ਨਹੀਂ ਮੈਂ ਇਹ ਕਹਿ ਰਿਹਾ ਜੇ ਆ ਕੇ ਕਰ ਦੇਣ ਤਾਂ ਤੁਹਾਡਾ ਜਵਾਬ ਕੀ ਹੋਊ? ਨਹੀਂ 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 ਹਲੇ ਮੇਰਾ ਜਵਾਬ ਅੰਦੋਲਨ। ਬੀਜੇਪੀ 117 ਸੀਟਾਂ ਤੇ ਲੜਨ ਦਾ ਦਾਅਵਾ ਕਰ ਰਹੀ ਹੈ ਪੰਜਾਬ 'ਚ, ਲੱਗ ਜੂ ਪਤਾ ਕੀ ਕਿੰਨੇ ਪਾਣੀ 'ਚ ਨੇ। ਵਿਰੋਧ ਕਰਨ ਜਾਓਗੇ ਪੰਜਾਬ? ਉਹ ਤਾਂ ਹੁਣੇ ਤੋਂ ਕਰ ਰਹੇ ਹਾਂ, ਬੀਜੇਪੀ ਦਾ ਵਿਰੋਧ ਤਾਂ ਹੁਣੇ ਕਰ। ਤੁਸੀਂ ਦੱਸੋ ਕਿਸਾਨਾਂ ਦਾ ਲਹੂ ਪੀਣ ਲੱਗੀ ਹੈ ਬੀਜੇਪੀ, ਤੇ ਉਹ ਕਹਿਣ ਉੱਥੋਂ ਵੋਟਾਂ ਲੈ ਰਹੇ, ਕੀ ਭਾਲਦੇ ਨੇ ਉੱਥੋਂ? ਪਰ ਉਹਨਾਂ ਨੇ ਦੇਖੋ ਨਾ, ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ ਬਾਵਜੂਦ ਉਸਦੇ ਉਹਨਾਂ ਨੇ ਐਲਾਨ ਕਰਤਾ। ਬੀਐਲ ਸੰਤੋਸ਼ ਨੇ ਕਿਹਾ ਹੈ ਕਿ ਅਸੀਂ 117 ਦੀਆਂ 117 ਸੀਟਾਂ ਲੜਾਂਗੇ। ਲੜਨਗੇ ਫਿਰ? ਐਲਾਨ ਕੋਈ ਰੋਕਦਾ? ਐਲਾਨ ਤਾਂ ਹੁਣ ਵੀ ਲੱਖ ਕਰੋੜ ਦਾ ਕਰਤਾ, ਐਲਾਨ ਹੀ ਕਰਨਾ ਹੈ, ਕਿਹੜਾ ਕੋਈ ਦੇਣਾ ਲੈਣਾ? ਨਹੀਂ ਪਰ 117 ਸੀਟਾਂ ਤੇ ਲੜਨਗੇ, ਤੇ ਜਿੱਦਾਂ ਬੰਗਾਲ 'ਚ ਗਏ ਆ ਉਦਾਂ ਪ੍ਰਾਈਮ ਮਿਨਿਸਟਰ ਦੀਆਂ ਰੈਲੀਆਂ ਵੀ ਹੋਣਗੀਆਂ, ਅਮਿਤ ਸ਼ਾਹ ਗ੍ਰਹਿ ਮੰਤਰੀ ਦੀਆਂ ਰੈਲੀਆਂ ਵੀ ਹੋਣਗੀਆਂ। ਇੰਨੇ ਕੌਨਫੀਡੈਂਟ ਆ ਲੋਕ, ਇਹਨਾਂ ਨੂੰ ਖੰਗਣ ਵੀ ਨਹੀਂ ਦੇਣਗੇ। ਤੁਸੀਂ ਤਾਂ ਵੋਟਾਂ ਦੀ ਗੱਲ ਕਰਦੇ। ਪ੍ਰਾਈਮ ਮਿਨਿਸਟਰ ਦੀ ਰੈਲੀ ਨਹੀਂ ਹੋ ਸਕਦੀ ਪੰਜਾਬ 'ਚ? ਨਹੀਂ ਹੋ ਸਕਦੀ, ਇਸ ਵੇਲੇ ਪ੍ਰਾਈਮ ਮਿਨਿਸਟਰ ਆ ਜੇ, ਚਲੋ ਇਹ ਵੀ ਟੈਸਟ ਹੈ। ਪੰਜਾਬ ਦੇ ਲੋਕ ਕਿਤੇ ਟਿਕਣ ਨਹੀਂ ਦੇਣਗੇ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ, ਜ਼ਰੂਰਤ ਨਹੀਂ ਇਹਨਾਂ 'ਚ ਪੰਜਾਬ 'ਚ ਪ੍ਰਾਈਮ ਮਿਨਿਸਟਰ ਦੀ ਰੈਲੀ ਕੀ ਕਰਨਗੇ। ਮੈਂ ਓਪਨ ਚੈਲੰਜ ਕਰਦਾ ਬੀਜੇਪੀ ਵਾਲਿਆਂ ਨੂੰ, ਜੇ ਤੁਹਾਡੇ 'ਚ ਜਾਨ ਹੈ ਪੰਜਾਬ 'ਚ ਰੈਲੀ ਕਰਕੇ ਦਿਖਾਓ ਪ੍ਰਾਈਮ ਮਿਨਿਸਟਰ ਦੀ, ਪੰਜਾਬ ਦੇ ਲੋਕ ਜੜ੍ਹਾਂ ਨਾ ਪੱਟ ਦੇਣ ਇਹਨਾਂ ਦੀਆਂ। ਪ੍ਰਾਈਮ ਮਿਨਿਸਟਰ ਜ਼ਰੂਰਤ ਨਹੀਂ ਕਰ ਸਕਦਾ ਉੱਥੇ ਜਾ ਕੇ ਰੈਲੀ ਕਰਨ ਦੀ। ਲੇਕਿਨ ਜੇ 117 ਸੀਟਾਂ ਲੜਨਗੇ ਤਾਂ ਤੇ ਪ੍ਰਾਈਮ ਮਿਨਿਸਟਰ ਜਾਏਗਾ? 117 ਸੀਟਾਂ ਲੜਨਗੇ ਪ੍ਰਾਈਮ ਮਿਨਿਸਟਰ ਫਿਰ ਵੀ ਨਹੀਂ ਜਾਣਾ, ਉਹਨੂੰ ਪਤਾ ਵੀ ਮੇਰੀ ਦਫਾ ਪੜ ਦੇਣੀ। ਲੇਕਿਨ ਪ੍ਰਾਈਮ ਮਿਨਿਸਟਰ ਨੂੰ ਕੋਈ ਰੈਲੀ ਕਰਨ ਤੋਂ ਕਿਵੇਂ ਰੋਕ ਸਕਦਾ? ਇਹ ਚੰਗੀ ਤਰ੍ਹਾਂ ਜਾਣਦੇ ਆ ਰਿਆਲ ਜੀ, ਇਹਨਾਂ ਨੂੰ ਪਤਾ ਹੈ ਵੀ ਸਾਡੇ ਪੱਲੇ ਕੁਛ ਨਹੀਂ। ਇਹਨਾਂ ਤੇ ਇੱਕ ਇਹ ਛੱਡ ਨਹੀਂ ਸਕਦੇ ਵੀ ਸਟੇਟ ਇੱਕ ਛੱਡ ਦਈਏ, ਸਭ ਤੋਂ ਵੱਡੀ ਦੁਨੀਆ ਦੀ ਪਾਰਟੀ ਫਿਰ ਰੂਲਿੰਗ ਪਾਰਟੀ, ਇਹ ਤਾਂ ਨਹੀਂ ਹੋ ਸਕਦਾ ਵੀ ਇਹ ਉੱਥੇ ਬਿਲਕੁਲ ਮੈਦਾਨ ਖਾਲੀ ਛੱਡ ਦੇਣ। ਫਿਰ ਤਾਂ ਇਹ ਆ ਜਾਏਗਾ ਨਾ ਕਿ ਤੁਸੀਂ ਭਜਾਤੇ ਪੰਜਾਬ 'ਚੋਂ ਜੇ ਛੱਡ ਦੇਣਗੇ ਤਾਂ। ਹਾਂ ਫਿਰ ਉਹੀ ਹੈ ਨਾ, ਇਸੇ ਕਰਕੇ ਇਹਨਾਂ ਨੂੰ ਪਤਾ ਹੈ ਵੀ ਟੁੱਟਾ ਭੱਜਾ ਜੋ ਮਰਜ਼ੀ ਖੜਾ ਕਰੋ, ਹਾਰ ਜੇ ਜ਼ਮਾਨਤ ਜ਼ਬਤ ਹੋ ਜੇ ਸਭ ਕੁਛ ਹੋ ਜੇ, ਪਰ ਕਹਿਣ ਨੂੰ ਤਾਂ ਰਹੇ ਵੀ ਅਸੀਂ ਮੈਦਾਨ 'ਚ ਤਾਂ ਸੀਗੇ। ਦੁਬਾਰਾ ਗੱਲਬਾਤ ਕਰਨ ਲਈ ਤੁਸੀਂ ਸੈਂਟਰ ਗਵਰਨਮੈਂਟ ਨੂੰ ਚਿੱਠੀ ਭੇਜੀ ਸੀ ਹੁਣੀ ਕਮੇਟੀ ਵੱਲੋਂ, ਹਾਲਾਂਕਿ ਸੰਯੁਕਤ ਮੋਰਚਾ ਦੀ ਕਮੇਟੀ ਦੀ 9 ਮੈਂਬਰੀ ਕਮੇਟੀ ਦੀ ਇਸ ਚਿੱਠੀ ਦਾ ਵੀ ਬੜਾ ਵਿਰੋਧ ਹੋਇਆ ਕਿ ਬਿਨਾਂ ਪੁੱਛੇ ਹੀ ਦੱਸਤੀ, ਉਹ ਚਿੱਠੀ ਦਾ ਕੀ ਬਣਿਆ? ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਇੱਦਾਂ ਜਿਹੜਾ ਟੀ ਵੀ ਚੈਨਲਾਂ ਅਤੇ ਅਖਬਾਰਾਂ 'ਚ ਬਿਆਨ ਸੁਣ ਲੈਂਦੇ ਹਾਂ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ, ਅਸੀਂ ਵੀ ਕਹਿ ਦਿੰਦੇ ਗੱਲਬਾਤ ਲਈ ਤਿਆਰ ਹਾਂ, ਬੁਲਾਉਂਦਾ ਕੋਈ ਨਹੀਂ, ਜਿਵੇਂ ਪਹਿਲਾਂ ਮੀਟਿੰਗਾਂ ਸੱਦੇ ਹੁੰਦੇ ਸੀ ਉੱਦਾਂ ਹੁਣ ਸੱਦ ਲੈਣ। ਪਰ ਕ੍ਰਿਸ਼ੀ ਮੰਤਰੀ ਇਹ ਵੀ ਕਹਿੰਦੇ ਆ ਕਿ ਰੱਦ ਦੀ ਮੰਗ ਨੂੰ ਛੱਡ ਕੇ ਕੋਈ ਹੋਰ ਮੰਗ ਲੈ ਕੇ ਆ ਜਾਓ। ਹੋਰ ਮੰਗ ਕੀ ਹੋ ਸਕਦੀ ਹੈ? ਜਿਹੜੇ ਕਾਨੂੰਨ ਨੇ ਗਲਤ ਬਣਾਏ ਆ ਬੇਸਿਕਲੀ, ਹੁਣ ਉਹਨਾਂ ਨੂੰ ਜਿਹੜਾ ਉਹਨਾਂ ਦੇ ਅਧਿਕਾਰ ਖੇਤਰ ਤੋਂ ਹੀ ਬਾਹਰ ਨੇ, ਉਹ ਜੇ ਕੋਈ ਜਮਾਂ ਹੀ ਗਲਤ ਜਖਣਾ ਵੱਢਦੇ ਹੋ ਤੁਸੀਂ ਸੰਵਿਧਾਨ ਦੀ ਹੋ, ਤਾਂ ਫਿਰ ਕੋਈ ਤਾਂ ਰੋਕੂਏ, ਅਸੀਂ ਉਹਨੂੰ ਰੋਕ ਰਹੇ ਹਾਂ ਵੀ ਤੁਹਾਡਾ ਅਧਿਕਾਰ ਖੇਤਰ ਨਹੀਂ, ਐਗਰੀਕਲਚਰ ਇਜ਼ ਸਟੇਟ ਸਬਜੈਕਟ, ਐਗਰੀਕਲਚਰ ਮਾਰਕੀਟਿੰਗ ਇਜ਼ ਸਟੇਟ ਸਬਜੈਕਟ। ਪੋਲੀਟੀਕਲ ਮਾਈਂਡ ਸੈਟਅਪ 'ਚ ਇੱਕ ਗੱਲ ਗਈ ਹੋਈ ਹੈ ਕਿ ਇਹ ਕਿਸਾਨ ਅੰਦੋਲਨ ਲੰਬਾ ਖਿੱਚਿਆ, ਇਹ ਕਮਜ਼ੋਰ ਹੋਇਆ ਔਰ ਇਹ ਕਿਸਾਨ ਅੰਦੋਲਨ ਇੱਦਾਂ ਹੀ ਕਮਜ਼ੋਰ ਹੁੰਦਾ ਜਾਏਗਾ। ਕਿਆ ਤੁਸੀਂ ਅੰਦਰ ਮਨੋ ਪੋਲੀਟੀਕਲ ਸੈਟਅਪ ਦੀ ਇਸ ਇਲਜ਼ਾਮ ਨੂੰ ਮੰਨਦੇ ਹੋ ਕਿ ਅੰਦੋਲਨ ਕਮਜ਼ੋਰ ਹੋਇਆ, ਹੁਣ ਤੁਸੀਂ ਮਜਬੂਰੀ 'ਚ ਫਸੇ ਬੈਠੇ ਹੋ? ਉਹ ਖੁਸ਼ ਹੋ ਲੈਣ, ਉਹਨਾਂ ਦੀ ਮਨ ਦੀ ਭਾਵਨਾ ਹੈ, ਨਾ ਇਹ ਕਦੇ ਕਮਜ਼ੋਰ ਹੋਇਆ ਨਾ ਹੋਣਾ, ਇਹ ਲੋਕਾਂ ਦੇ ਘਰਾਂ ਦੇ ਚੁੱਲ੍ਹਿਆਂ ਤੱਕ ਚਲਾ ਗਿਆ ਅੰਦੋਲਨ। ਹੁਣ ਅਸੀਂ ਇੱਥੇ ਬੈਠੇ, ਤੁਸੀਂ ਪਹਿਲਾਂ ਹੀ ਸਵਾਲ ਕਰਕੇ ਹਟੇ ਹੋ ਆਪਣੇ, ਤੁਹਾਡੀ ਸਵਾਲ ਦਾ ਜਵਾਬ ਉਹਦੇ ਵਿੱਚੋਂ ਹੀ ਮਿਲ ਜਾਂਦਾ ਹੈ। ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ
ਤੇ ਫਿਰ ਕਮਜ਼ੋਰ ਹੋ ਗਿਆ। ਹਾਂ, ਸਾਡੀਆਂ ਮਜਬੂਰੀਆਂ ਨੇ, ਅਸੀਂ ਫਸਲ ਬੀਜਣੀ ਵੀ ਹੈ, ਵੱਢਣੀ ਵੀ ਹੈ। ਉਸ ਵੇਲੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਜਾਓ ਆਪਣੀ ਫਸਲ ਬੀਜ ਕੇ ਆਓ। ਝੋਨਾ ਲੱਗ ਗਿਆ, ਹੁਣ ਲੋਕਾਂ ਨੇ ਆਉਣਾ ਸ਼ੁਰੂ ਕਰਤਾ। ਵਾਢੀ ਹੋਏਗੀ, ਅਸੀਂ ਕਹਾਂਗੇ ਜਾਓ। ਇੱਕ ਕਮਿਟਿਡ ਕੇਡਰ ਹੈ, ਬਹੁਤ ਵੱਡੀ ਤਾਦਾਦ ਵਿੱਚ, ਜਿਹੜਾ ਇੱਥੋਂ ਹਿੱਲ ਕੇ ਕਦੇ ਗਿਆ ਹੀ ਨਹੀਂ। ਉਹ 7 ਮਹੀਨੇ ਤੋਂ ਲਗਾਤਾਰ ਬੈਠਾ, ਇੱਕ ਵਾਰੀ ਆਪਣੇ ਘਰ ਨਹੀਂ ਗਏ। ਉਹਨਾਂ ਨੇ ਤੈਅ ਕਰ ਲਿਆ ਹੋਇਆ ਵੀ ਆਹ ਲਾਸ਼ਾਂ ਵਾਪਸ ਜਾਣਗੀਆਂ, ਇਹ ਆ ਜਿੱਤ ਕੇ ਘਰ ਜਾਵਾਂਗੇ, ਨਹੀਂ ਅਸੀਂ ਵਾਪਸ ਨਹੀਂ ਜਾਂਦੇ। ਤੁਹਾਨੂੰ ਇਹ ਲੱਗਦਾ ਹੈ ਕਿ ਜੋ ਪੋਲੀਟੀਕਲ ਤੌਰ 'ਤੇ ਤੁਸੀਂ ਮੈਨੂੰ ਗੱਲਾਂ ਕਹੀਆਂ, ਕਿਆ ਮੋਰਚਾ ਵੀ ਇਹਦੇ ਨਾਲ ਇਤਫਾਕ ਰੱਖਦਾ ਕਿ ਬਿਲਕੁਲ ਅਸੀਂ ਪੋਲੀਟੀਕਲ ਸਟੇਜ 'ਤੇ ਨਹੀਂ ਜਾਣਾ, ਇਲੈਕਸ਼ਨ 'ਚ ਨਹੀਂ ਜਾਣਾ? ਕਿਉਂਕਿ ਤੁਹਾਡੇ 'ਚ ਕਈ ਲੋਕ ਐਸੇ ਵੀ ਹੈ ਜਿਨ੍ਹਾਂ ਦੇ ਪੋਲੀਟੀਕਲ ਮੋਟਿਵਸ ਰਹੇ ਹੈ ਪਹਿਲੇ। ਨਹੀਂ, ਤਾਂ ਇਹ ਸਵਾਲ ਕਰ ਰਹੇ। ਇੱਦਾਂ ਦਾ ਕੋਈ ਫੈਸਲਾ ਨਹੀਂ ਹਾਲੇ ਹੋਇਆ, ਨਾ ਹੀ ਕੋਈ ਇਸ ਇਸ਼ੂ 'ਤੇ ਗੱਲ ਕਰਦਾ, ਸਾਰੇ ਗੱਲ ਕਰਦੇ ਨੇ ਮੋਰਚੇ ਦੀ। ਜਿੱਦਣ ਇਹਦੀ ਗੱਲ ਹੋਏਗੀ ਤਾਂ ਸਾਰੀ ਬਾਹਰ ਆਏਗੀ, ਪਰ ਹੈ ਨਹੀਂ ਹਾਲੇ। ਕਿਸੇ ਦਾ ਮਨ ਵੀ ਨਹੀਂ, ਕਿਸੇ ਦਾ ਮਨ ਨਹੀਂ, ਇਹ ਬੱਤੀਆਂ ਦਾ ਨਹੀਂ ਹੈ। ਸੰਯੁਕਤ ਕਿਸਾਨ ਮੋਰਚੇ 'ਚ ਬੱਤੀਆਂ ਦਾ ਨਹੀਂ। ਇੱਕ ਬੰਦੇ ਨੇ ਸ਼ੋਸ਼ਾ ਛੱਡਤਾ, ਮੈਨੂੰ ਅਫਸੋਸ ਹੈ, ਉਹਦੀਆਂ ਗਲਤੀਆਂ ਦਾ ਖਮਿਆਜ਼ਾ ਸਾਨੂੰ ਸਾਰਿਆਂ ਨੂੰ ਭੁਗਤਣਾ ਪੈਂਦਾ, ਉਹਦੀ ਭੁੱਖ ਦਾ ਖਮਿਆਜ਼ਾ ਅਸੀਂ ਸਾਰੇ ਭੁਗਤਦੇ ਹਾਂ। ਭੁੱਖੇ ਬੰਦੇ ਕਿਉਂ ਨਾਲ ਰੱਖਿਆ ਫਿਰ ਤੁਸੀਂ? ਮਜਬੂਰੀ ਹੈ, ਹਰਿਆਣੇ ਨੂੰ ਨਾਲ ਰੱਖਣਾ। ਹਰਿਆਣਾ ਸਾਡਾ ਭਰਾ ਹੈ, ਲੋਕ ਤਾਂ ਨਹੀਂ ਸਾਡੇ ਖਿਲਾਫ਼, ਲੋਕ ਉਹਦੇ ਖਿਲਾਫ਼ ਕਰ ਲੈਣ ਕਾਰਵਾਈ ਹਰਿਆਣੇ ਦੇ, ਅਸੀਂ ਨਹੀਂ ਕਰ ਸਕਦੇ ਕਿਉਂਕਿ ਹੀ ਬਿਲੋਂਗਸ ਟੂ ਅਨਦਰ ਸਟੇਟ। ਅਸੀਂ ਤਾਂ ਸਾਰੇ ਦੇਸ਼ ਵਿੱਚੋਂ, ਇੱਥੇ ਹੀ ਨਹੀਂ। ਦੇਖੋ, ਤੁਹਾਨੂੰ ਲੱਗਦਾ ਇੱਥੇ ਵੀ ਇਸ ਅੰਦੋਲਨ ਦੇ ਵਿੱਚ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਇਹ 5 ਸਟੇਟਾਂ ਦੇ ਤਾਂ ਜਨਰਲੀ ਬੈਠੇ ਨੇ ਨਾ ਜਥੇ, ਬਾਕੀ ਸਟੇਟਾਂ ਤੋਂ ਆਉਂਦੇ ਆ, ਕੋਈ 100-150 ਬੰਦਾ ਆਇਆ ਆ ਕੇ ਚਲਾ ਗਿਆ। ਸਾਰੇ ਦੇਸ਼ ਵਿੱਚ ਇਹ ਅੰਦੋਲਨ ਇਸ ਵੇਲੇ ਪੂਰੀ ਤਰ੍ਹਾਂ ਸਰਗਰਮ ਹੈ। ਇਸ ਕਰਕੇ ਜਿਹੜਾ ਸਾਊਥ ਵਿੱਚ ਬੈਠਾ ਜੇ ਕੋਈ ਕਰਦਾ ਤਾਂ ਉੱਥੇ ਦੇ ਲੋਕ ਉਹਨੂੰ ਸਜ਼ਾ ਦੇਣਗੇ ਜੇ ਕੋਈ ਲੀਡਰ ਗਲਤੀ ਕਰੇਗਾ। ਇਹ ਹਰਿਆਣੇ ਤੋਂ ਹੈ, ਹਰਿਆਣੇ ਦੇ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਵੀ ਆਪਣੇ ਲੀਡਰ ਨੂੰ ਨੱਤ ਪਾਓ। ਕਿਸਾਨ ਅੰਦੋਲਨ ਨੂੰ ਖਤਮ ਕਰਵਾਉਣ ਲਈ ਜਾਂ ਕਿਸਾਨ ਅੰਦੋਲਨ 'ਚ ਬਿਹਤਰੀ ਲਈ ਜਗਵਿੰਦਰ ਪਟਿਆਲੇ ABP ਨਿਊਜ਼ ਕੋਈ ਐਸਾ ਕੰਟਰੀਬਿਊਟ ਕਰ ਸਕਦਾ ਹੈ ਕਿ ਤੁਸੀਂ ਆਪਣੇ ਘਰਾਂ ਨੂੰ ਵਾਪਸ ਲੌਟ ਸਕੋ? ਬਹੁਤ ਕੁਝ ਕਰ ਸਕਦੇ ਹੋ ਤੁਸੀਂ, ਸਾਡੇ ਸਾਥੀ ਹੋ, ਪਹਿਲੇ ਦਿਨ ਤੋਂ ਸਾਡੀ ਗੱਲ ਲੋਕਾਂ ਤੱਕ ਪਹੁੰਚਾਈ ਹੈ। ਤੁਹਾਡੀ ਇੱਕ ਅਲੱਗ ਤਰ੍ਹਾਂ ਦੀ ਕੰਪੀਟੀਸ਼ਨ ਹੈ, ਤੁਹਾਡੀ ਭੂਮਿਕਾ ਹੈ, ਅਤੇ ਮੈਂ ਸਮਝਦਾ ਵੀ ਤੁਸੀਂ ਜੇ ਸਰਕਾਰ ਨੂੰ ਸੁਧਬੁੱਧੀ ਦਿਓ ਵੀ ਅਸੀਂ ਕੋਈ ਪੋਲੀਟਿਕਸ ਨਹੀਂ ਖੇਡ ਰਹੇ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ। ਸਾਰੇ ਦੇਸ਼ ਵਿੱਚ ਲੋਕਾਂ ਦੇ ਅੰਦਰ ਇੱਕ ਚਿੰਤਾ ਹੈ ਵੀ ਭਾਜਪਾ ਕਿੱਧਰ ਨੂੰ ਤੁਰੀ ਜਾ ਰਹੀ ਹੈ, ਹਰ ਫੈਸਲਾ ਤੁਹਾਡਾ ਕਾਰਪੋਰੇਟਸ ਦੇ ਹੱਕ ਜਾ ਰਿਹਾ ਹੈ, ਐਮਪਲਾਈਜ਼ ਦੇ ਖਿਲਾਫ਼ ਤੁਸੀਂ ਕਦਮ ਚੱਕ ਰਹੇ ਹੋ, ਲੇਬਰ ਲਾਜ਼ ਇੱਦਾਂ ਅਮੈਂਡ ਕਰਤੇ, ਸਾਰੀ ਵਰਕਿੰਗ ਕਲਾਸ ਰੁੜ ਜਾਏਗੀ ਜੇ ਉਹ ਬਾਹਰ। ਮੈਂ ਸਮਝਦਾ ਇਸ ਅੰਦੋਲਨ ਨੇ ਉਹਨੂੰ ਥੰਮ ਲਾਇਆ ਹੋਇਆ, ਉਹ ਨਹੀਂ ਲਾਗੂ ਹੋ ਰਹੇ, ਅਤੇ ਜੇ ਉਹ ਬਾਹਰ ਆ ਗਏ ਇੱਥੇ ਦੀ ਸਾਰੀ ਵਰਕਿੰਗ ਕਲਾਸ ਰੁੜ ਜਾਏਗੀ, ਅਤੇ ਬੜੀ ਚਿੰਤਾ ਹੈ ਜਿਹੜੇ ਨੌਕਰੀ ਪੇਸ਼ਾ ਲੋਕ ਨੇ ਉਹਨਾਂ ਦੇ ਵਿੱਚ, ਉਹ ਸਾਡੇ ਨਾਲ ਖੜ੍ਹੇ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਜਿੱਥੇ ਤੱਕ ਸਾਡਾ ਦਮ ਹੈ ਅਸੀਂ ਪੂਰਾ ਲੜਾਂਗੇ। ਤੁਸੀਂ ਇਹਨੂੰ ਸਾਰੀ ਜੋ ਕੁਛ ਹੋਣ ਵਾਲਾ ਸਰਕਾਰ ਦੀਆਂ ਇਹਨਾਂ ਪੋਲਿਸੀਜ਼ ਦੇ ਨਾਲ ਲੋਕਾਂ 'ਤੇ ਕੀ ਪ੍ਰਭਾਵ ਪਏਗਾ, ਮੇਰੀ ਬੇਨਤੀ ਹੋਊਗੀ ਐਜ਼ ਇਟ ਇਜ਼ ਲੋਕਾਂ ਤੱਕ ਪਹੁੰਚਾਓ। ਉਹਦੇ ਵਿੱਚ ਨਾ ਸਾਡਾ ਪੱਖ ਨਾ ਸਰਕਾਰ ਦਾ ਪੱਖ, ਜੋ ਰਿਐਲਿਟੀ ਹੈ ਉਹ ਲੋਕਾਂ ਦੇ ਵਿੱਚ ਰੱਖੋ ਤਾਂ ਕਿ ਲੋਕਾਂ 'ਚ ਅਵੇਅਰਨੈਸ ਹੋਰ ਆਵੇ ਔਰ ਉਹ ਪੀਸਫੁਲੀ ਲੜਨਾ ਸਿੱਖ ਲੈਣ, ਵਾਇਲੈਂਟ ਹੋ ਕੇ ਨਹੀਂ। ਵਾਇਲੈਂਸ ਕਿਸੇ ਚੀਜ਼ ਦਾ ਹੱਲ ਨਹੀਂ, ਵਾਇਲੈਂਸ ਨਾਲ ਤੁਸੀਂ ਕਦੀ ਜਿੱਤੇ ਨਹੀਂ ਸਕਦੇ, ਇਹ 100% ਦਰੁਸਤ ਗੱਲ ਹੈ। ਤੋ ਜੇ ਤੁਸੀਂ ਸਟੇਟ ਨਾਲ ਲੜਨਾ ਤਾਂ ਯੂ ਮਸਟ ਬੀ ਪੀਸਫੁਲ। ਤੋ ਤੁਸੀਂ ਇਹ ਰੋਲ ਨਿਭਾ ਦਿਓ, ਮੈਂ ਸਮਝਦਾ ਇਹ ਤੁਹਾਡਾ ਸਾਡੇ 'ਤੇ ਬਹੁਤ ਵੱਡਾ ਅਹਿਸਾਨ ਹੋਏਗਾ। ਨਹੀਂ, ਔਰ ਬਿਨਾਂ ਖੇਤੀਬਾੜੀ ਕਾਨੂੰਨਾਂ ਦੇ ਰੱਦ ਕੀਤੇ ਅੰਦੋਲਨ ਖਤਮ ਤੁਸੀਂ ਨਹੀਂ ਕਰਨਾ? ਬਿਲਕੁਲ ਨਹੀਂ। 3 ਕਾਨੂੰਨ ਵਾਪਸ ਲੈ ਕੇ ਔਰ MSP ਵਾਸਤੇ ਕਾਨੂੰਨ ਬਣਾਉਣ ਦਾ, ਇਹ 4 ਚੀਜ਼ਾਂ ਤੋਂ ਬਿਨਾਂ ਅਸੀਂ ਇੱਥੋਂ ਉੱਠ ਕੇ ਨਹੀਂ ਜਾਵਾਂਗੇ। ਬਹੁਤ ਬਹੁਤ ਸ਼ੁਕਰੀਆ ਰਾਜੇਵਾਲ ਸਾਹਿਬ। ਨਾਲ ਸਾਡੀ ਤਾਂ ਗੱਲ ਖਤਮ ਹੋ ਗਈ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਦੀ ਔਰ ਸੈਂਟਰਲ ਸਰਕਾਰ ਦੀ ਗੱਲ ਵੀ ਖਤਮ ਹੋਏ। ਇਸ ਪੂਰੇ ਇੰਟਰਵਿਊ 'ਤੇ ਆਪਣਾ ਫੀਡਬੈਕ ਮੈਨੂੰ ਮੇਰੇ ਟਵਿੱਟਰ ਹੈਂਡਲ 'ਤੇ ਦੇਣਾ ਨਾ ਭੁੱਲਣਾ।